ਪੰਜਾਬ ਟੀਵੀ ਦੇ ਚੈਨਲ ਪੰਜਾਬੀ ਦੇ ਦਰਸ਼ਕਾਂ ਦਾ ਜਗਤਾਰ ਸਿੰਘ ਸਿੱਧੂ ਵੱਲੋਂ ਨਜ਼ਰੀਆ ਦੀ ਡਿਬੇਟ ਦੇ ਵਿੱਚ ਸਵਾਗਤ ਹੈ। ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਮੁੱਦੇ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਤਾਂ ਕੇਵਲ ਪੰਜਾਬ ਹੀ ਨਹੀਂ ਸਗੋਂ ਕੌਮੀ ਪੱਧਰ 'ਤੇ ਇੱਕ ਖਾਸ ਵੱਡੀ ਚੁਣੌਤੀ ਦੇ ਤੌਰ 'ਤੇ ਦੇਖਿਆ ਜਾ ਰਿਹਾ। ਜਿੱਥੋਂ ਤੱਕ ਸਵਾਲ ਹੈ ਕਿਸਾਨ ਦਾ, ਇਹ ਨਹੀਂ ਕਿ ਅੱਗ ਜਿਹੜਾ ਹੈਗਾ ਕਿਸੇ ਸ਼ੌਕ ਲਈ ਜਾਂ ਜਾਣਬੁੱਝ ਕੇ ਲਗਾਈ ਜਾਂਦੀ ਹੈ, ਉਸ ਦੀਆਂ ਮਜ਼ਬੂਰੀਆਂ ਆਮ ਤੌਰ 'ਤੇ ਜਿਹੜਾ ਮੁੱਦਾ ਹੈ ਇਸ ਮੁੱਦੇ ਨੂੰ ਲੈ ਕੇ ਵੱਖ ਵੱਖ ਪੱਧਰਾਂ 'ਤੇ ਜਦੋਂ ਸਵਾਲ ਖੜ੍ਹੇ ਕੀਤੇ ਜਾਂਦੇ ਹੈ ਤਾਂ ਦੋਸ਼ੀ ਠਹਿਰਾਇਆ ਜਾਂਦਾ ਹੈ ਕਿਸਾਨ ਨੂੰ ਕਿ ਸੱਚਮੁੱਚ ਇਹਨਾਂ ਮੁੱਦਿਆਂ 'ਤੇ ਕਿਸਾਨ ਦੋਸ਼ੀ ਹੈ ਜਾਂ ਇਹਦੇ ਲਈ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੈਗੀਆਂ ਉਹਨਾਂ ਵੱਲੋਂ ਜਿਹੜਾ ਯੋਗਦਾਨ ਪਾਇਆ ਜਾਣਾ ਚਾਹੀਦਾ ਉਹ ਵੀ ਨਾ ਪਾਉਣ ਕਰਕੇ ਜਿਹੜਾ ਇਹਨਾਂ ਮਾਮਲਿਆਂ 'ਤੇ ਜ਼ਿੰਮੇਵਾਰ ਨੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਹਵਾ ਦਾ ਪ੍ਰਦੂਸ਼ਣ ਇਸ ਵੇਲੇ ਬਹੁਤ ਵੱਡੀ ਇੱਕ ਸਮੱਸਿਆ ਹੈ, ਪਰ ਇਹਨਾਂ ਸਮੱਸਿਆ ਦਾ ਹੱਲ ਕੇਵਲ ਕਿਸਾਨ ਨੂੰ ਸਾਹਮਣੇ ਰੱਖ ਕੇ ਨਹੀਂ ਹੈ। ਇਹਨਾਂ ਮਾਮਲਿਆਂ 'ਤੇ ਚਰਚਾ 'ਚ ਆਉਣ ਲਈ ਮੇਰੇ ਨਾਲ ਪੈਨਲ 'ਤੇ ਜਿਹੜੇ ਖਾਸ ਮਹਿਮਾਨ ਹਾਜ਼ਰ ਨੇ, ਡਾਕਟਰ ਬਲਵਿੰਦਰ ਸਿੰਘ ਸਿੱਧੂ, ਖੇਤੀਬਾੜੀ ਕਮਿਸ਼ਨਰ, ਇਸੇ ਤਰੀਕੇ ਦੇ ਨਾਲ ਜਗਤਾਰ ਸੰਘੇੜਾ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਇੰਦਰਪ੍ਰੀਤ ਸਿੰਘ, ਸਾਡੇ ਇਸ ਖੇਤੀ ਦੇ ਸੀਨੀਅਰ ਜਰਨਲਿਸਟ, ਤਿੰਨਾਂ ਮਹਿਮਾਨਾਂ ਨੂੰ ਮੈਂ ਪੈਨਲ 'ਤੇ ਆਉਣ ਦੇ ਲਈ ਵੈਲਕਮ ਕਰਦਾ। ਜੀ ਆਖਦਾ ਸਿੱਧੂ ਸਾਹਿਬ, ਜਿਸ ਮੁੱਦੇ 'ਤੇ ਆਪਾਂ ਚਰਚਾ ਕਰ ਰਹੇ ਹਾਂ, ਖਾਸ ਤੌਰ 'ਤੇ ਝੋਨੇ ਦੀ ਪਰਾਲੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਜੇ ਫਿਗਰਸ ਦੀ ਗੱਲ ਕਰੀਏ ਤਾਂ 65 ਲੱਖ ਏਕੜ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਇਸ ਵਾਰ ਝੋਨੇ ਦੀ ਬਿਜਾਈ ਹੋਈ ਹੈ। ਜਿਹੜਾ ਮਾਹਰਾਂ ਦਾ ਕਹਿਣਾ ਕਿ 2 ਕਰੋੜ ਟਨ ਜਿਹੜਾ ਹੈਗਾ ਉਹਦੇ ਤੋਂ ਪਰਾਲੀ ਪੈਦਾ ਹੋਏਗੀ। ਐਡੀ ਵੱਡੀ ਚੁਣੌਤੀ ਨੂੰ ਆਖਿਰ ਜਿਹੜੀ ਸਰਕਾਰ ਹੈ ਸਾਂਭਣ ਦੇ ਲਈ ਕਿਸਾਨ ਦੇ ਲਈ, ਇਹ ਤਾਂ ਠੀਕ ਹੈ ਕਿ ਕਿਸਾਨ ਟਾਰਗੇਟ ਬਣਦਾ, ਕੀ ਇਹਦੇ ਲਈ ਕਦਮ ਉਠਾਏ ਜਾ ਰਹੇ ਹੈ? ਦੇਖੋ, ਚੁਣੌਤੀ ਤਾਂ ਜਿਹੜੀ ਪਰਾਲੀ ਦੀ ਹੈ ਬਹੁਤ ਜ਼ਿਆਦਾ ਵੱਡੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਕਿਉਂਕਿ ਕਿਸਾਨ ਨੂੰ ਵੀ ਕੋਈ ਸ਼ੌਕ ਨਹੀਂ ਹੈ ਅੱਗ ਲਾਉਣ ਦਾ। ਉਹ ਵੀ ਫਸਿਆ ਹੋਇਆ ਕਿਉਂਕਿ ਉਹਨੇ ਪਹਿਲੀ ਫਸਲ ਵੱਢਣੀ ਹੈ ਅਤੇ ਨਾਲ ਦੀ ਨਾਲ ਦੂਜੀ ਬੀਜਣੀ ਹੈ। ਜੀ ਬਿਲਕੁਲ ਠੀਕ ਹੈ। ਜੇ ਉਹਦੀ ਇੱਕ ਦਿਨ ਲੇਟ ਹੁੰਦੀ ਹੈ 15 ਨਵੰਬਰ ਤੋਂ ਤਾਂ ਤਕਰੀਬਨ 30 ਕਿਲੋ ਝਾੜ, ਅਸੀਂ ਕਹਿੰਦੇ ਹਾਂ ਕਿੱਲੇ ਮਗਰ ਉਹਦਾ ਘੱਟ ਜਾਂਦਾ ਤੋ 17 100 ਰੁਪਏ ਦੇ ਕਰੀਬ MSP 1840 ਜੇ 30 ਕਿਲੋ ਘੱਟ ਗਿਆ ਤਾਂ 55 ਰੁਪਏ ਉੱਡ ਗਏ ਇੱਕ ਦਿਨ ਦੇ ਜੀ, 550 ਉੱਡ ਗਏ। ਤੋ ਇਸ ਲਈ ਮਤਲਬ ਕਿਸਾਨ ਦੀ ਵੀ ਮਜਬੂਰੀ ਹੈ ਵੀ ਉਹਨੇ ਉਨੇ ਸਮੇਂ 'ਚ ਪਰਾਲੀ ਨੂੰ ਸਾਂਭਣਾ, ਬੜਾ ਸੀਮਤ ਸਮਾਂ ਜਿਹਦੇ ਸਾਰੇ ਬਹੁਤ ਜ਼ਿਆਦਾ ਸੀਮਤ ਸਮਾਂ ਹੈ ਅਤੇ ਕੁਆਂਟਿਟੀ ਵੀ ਕਾਫੀ ਹੈ ਅਤੇ ਹਾਲੇ ਸਾਂਭਣ ਵਾਸਤੇ ਜਿਹੜੀ ਮਸ਼ੀਨਰੀ ਹੈ ਢੁਕਵੀਂ ਉਹ ਵੀ ਜਿਹੜੀ ਹੈ ਨਾ, ਕਈ ਤਰ੍ਹਾਂ ਦੇ ਉਹਦੇ 'ਚ ਅਲਟਰਨੇਟਿਵ ਨੇ ਅਤੇ ਕਈ ਤਰ੍ਹਾਂ ਦੀਆਂ ਉਹਦੇ 'ਚ ਤਕਨੀਕਾਂ ਨੇ, ਪਰ ਹਰ ਤਕਨੀਕ ਦੀ ਇੱਕ ਕੀਮਤ ਹੈ, ਇੱਕ ਕੋਸਟ ਹੈ। ਉਹ ਕੋਸਟ ਨੂੰ ਕਿਸਾਨ ਬੀਅਰ ਕਰ ਸਕਦਾ ਕਿ ਨਹੀਂ, ਇਸ ਪਾਸੇ ਨੂੰ ਦੇਖਿਆ ਨਹੀਂ ਜਾ ਰਿਹਾ। ਜੇ ਅਸੀਂ ਮਤਲਬ ਮੈਂ ਕਹਿੰਦਾ ਦੇਸ਼ ਦਾ ਹਿਸਾਬ ਲਾਈਏ ਆਪਣੇ ਦਾ ਟੋਟਲ, ਚਲੋ ਸਾਰੇ ਦੇਸ਼ ਦਾ ਝੋਨਾ ਲੱਗਦਾ ਨਹੀਂ, ਪਰ ਅੱਗ ਸਾਰੇ ਦੇਸ਼ 'ਚ ਲੱਗਦੀ ਹੈ, ਇਕੱਲੇ ਪੰਜਾਬ 'ਚ ਨਹੀਂ ਲੱਗਦੀ, ਸਾਰੇ ਦੇਸ਼ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਹੈ। ਤੁਸੀਂ ਨਾਸਾ ਦੀਆਂ ਪਿਕਚਰਾਂ ਇਕੱਲੀਆਂ ਪੰਜਾਬ ਵਾਲੀਆਂ ਦੇਖ ਰਹੇ ਹੋ, ਪੰਜਾਬ 'ਚ ਸਾਰੇ ਲਾਲ ਡਾਟਸ ਹੋਈਆਂ ਪਈਆਂ, ਪਰ ਤੁਸੀਂ ਜਾ ਕੇ 2018 ਦੀ ਕੱਢ ਲਓ, ਸਾਰਾ ਹਿੰਦੁਸਤਾਨੀ ਲਾਲ ਹੈ। ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ 'ਚ ਮੈਂ ਵਾਧੇ ਕਰਦਾ। ਸਾਡੇ ਗੁਆਂਢ ਹਰਿਆਣਾ ਦੇ ਜਿਹੜੀਆਂ ਰਿਪੋਰਟਸ ਆ ਰਹੀਆਂ ਉਹਦੇ 'ਚ ਆ ਰਿਹਾ ਕਿ ਹੁਣ ਤੱਕ ਕਾਫੀ ਇਹੋ ਜਿਹੇ ਕੇਸ ਹੈ ਜਿੱਥੇ ਕਿਸਾਨ ਨੇ ਅੱਗ ਲਾਈ ਹੈ ਖੇਤਾਂ 'ਚ। ਨਹੀਂ, ਕਿਸਾਨ ਦੀ ਮਜਬੂਰੀ ਹੈ ਜੀ ਐਕਚੁਲੀ ਇਹ ਬੇਸਿਕਲੀ, ਕਿਉਂਕਿ ਕੋਸਟ ਹੈ। ਜੇ ਹੁਣ ਮੈਂ ਜਿਵੇਂ ਗੱਲ ਕਰ ਰਿਹਾ ਕਿਸਾਨਾਂ ਦੀ ਵੀ ਤਕਰੀਬਨ 14 ਕਰੋੜ ਕਿਸਾਨ ਨੇ ਸਾਡੇ ਕੋਲ ਦੇਸ਼ ਦੇ ਵਿੱਚ ਜੀ, 14 ਕਰੋੜ ਦੇ ਵਿੱਚੋਂ ਤਕਰੀਬਨ 9 ਕਰੋੜ ਇਹੋ ਜਿਹੇ ਨੇ ਜਿਹਨਾਂ ਕੋਲ 1 ਏਕੜ ਜਾਂ ਉਸ ਤੋਂ ਘੱਟ ਜ਼ਮੀਨ ਹੈ, ਜਿਹਨਾਂ ਕੋਲ ਕੋਈ ਸਾਧਨ ਹੋ ਹੀ ਨਹੀਂ ਸਕਦਾ। ਉਹ ਕਿਵੇਂ ਉਹ ਕਿੱਥੋਂ ਮਸ਼ੀਨਰੀ ਲਿਆਵੇ, ਜੇ ਉਹ ਕਿਰਾਏ 'ਤੇ ਵੀ ਮਿਲਦੀ ਹੈ, ਕਿੱਥੋਂ ਉਹਨੂੰ ਮਿਲੇ, ਸਮੇਂ ਸਿਰ ਮਿਲੇ, ਉਹ ਸਾਰਾ ਸਾਹਮਣੇ ਸਾਰਾ ਕੁਛ ਕਰੇ, ਅਤੇ ਦਿੱਕਤਾਂ ਤਾਂ ਕਿਸਾਨਾਂ ਦੀਆਂ ਹੈਗੀਆਂ ਨੇ। ਡਾਕਟਰ ਸਾਹਿਬ, ਜਦੋਂ ਇਹ ਕਹਿ ਰਿਹਾ ਮੈਂ ਵਿੱਚੋਂ ਤੁਹਾਨੂੰ ਟੋਕ ਕੇ ਕਹਿ ਰਿਹਾ, ਜਦੋਂ 1 ਏਕੜ ਜਾਂ 2 ਏਕੜ ਦੀ ਗੱਲ ਕਰਦੇ ਉਹ ਸਰਕਾਰਾਂ ਇੱਦਾਂ ਦੇ ਫੈਸਲੇ ਲੈਂਦੀਆਂ ਲਾਗੂ ਕਰਦੀਆਂ, ਲੱਗਦਾ ਕਿ ਪ੍ਰੈਕਟੀਕਲ ਤੌਰ 'ਤੇ ਕਿਤੇ ਬਹੁਤ ਦੂਰ ਦੀ ਅਪਰੋਚ ਹੁੰਦੀ ਹੈ। ਐਕਚੁਲੀ ਦੂਰ ਦੀ ਅਪਰੋਚ ਨਹੀਂ ਹੈ, ਮੈਨੂੰ ਲੱਗਦਾ ਬਾਹਲੀ ਨੇੜੇ ਦੀ ਅਪਰੋਚ ਹੈ, ਟੋਪ ਡਾਊਨ ਅਪਰੋਚ ਹੈ। ਪਹਿਲੀ ਗੱਲ ਵੀ ਫੈਸਲਾ ਹੋਇਆ ਦਿੱਲੀ ਦੇ ਵਿੱਚ ਵੀ ਠੀਕ ਹੈ ਵੀ ਪਿਛਲੇ ਸਾਲ ਕਾਫੀ ਰੌਲਾ ਪਿਆ ਦਿੱਲੀ ਦੇ ਵਿੱਚ, ਇਸ ਕਰਕੇ ਐਤਕੀ ਦਿੱਲੀ ਦੀ ਹਵਾ ਨੂੰ ਸਾਫ਼ ਸੁਥਰਾ ਰੱਖਣ ਵਾਸਤੇ 2 ਸਾਲਾਂ 'ਚ ਪਰਾਲੀ ਨੂੰ ਅੱਗ ਲਾਉਣੀ ਨੂੰ ਖਤਮ ਕਰੋ, 1105 ਕਰੋੜ ਰੁਪਏ ਵੰਡ ਦਿਓ ਜੀ, ਜੋ ਪਹਿਲੀ ਕੇ 665 ਕਰੋੜ ਰੁਪਏ ਦੀ, ਉਹ 'ਚ 270 ਕਰੋੜ ਰੁਪਏ ਪੰਜਾਬ ਨੂੰ ਵੀ ਮਿਲ ਗਏ ਜੀ। ਪਰ ਜਿਹੜੀ ਕੋਈ ਵੀ ਪਲੈਨ ਅੱਜ ਤੱਕ 71 ਸਾਲ ਸਾਨੂੰ ਯਾਦ ਹੋਇਆ ਨੂੰ ਹੋ ਗਏ, ਜਿਹੜੀ ਉੱਪਰ ਜਾ ਕੇ ਉੱਪਰ ਬੈਠ ਕੇ ਬਣੀ ਹੈ ਉਹ ਕਦੇ ਕਾਮਯਾਬ ਹੋਈ ਨਹੀਂ, ਉਹ ਜ਼ਮੀਨੀ ਹਕੀਕਤਾਂ ਦੇ ਨੇੜੇ ਨਹੀਂ ਹੁੰਦੀ। ਤੋ ਉਹਨੇ ਉਹਦੇ 'ਚ ਕੀਤਾ ਕੀ ਗਿਆ, ਉਹ ਸਾਰੀ ਪਲੈਨ ਦੇ ਵਿੱਚ ਇੱਕੋ ਹੀ ਏਮ ਹੈ ਕਿ ਕਿਸਾਨਾਂ ਨੂੰ ਜਿਹੜੀ ਲੋੜੀਂਦੀ ਟੈਕਨੋਲੋਜੀ ਹੈ ਜਾਂ ਜਿਹੜੀ ਲੋੜੀਂਦੀ ਮਸ਼ੀਨਰੀ ਹੈ ਉਹ ਉਪਲਬਧ ਕਰਾਤੀ ਜਾਵੇ, ਅਤੇ ਦੂਜਾ ਉਹਦੀ ਥੋੜ੍ਹੀ ਬਹੁਤੀ ਕੀਮਤ ਘੱਟ ਕਰਤੀ ਜਾਵੇ। ਫਿਰ ਕੀਮਤ ਘੱਟ ਕਰਨ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਨੇ, ਜਦੋਂ ਜਿਹੜੇ ਜੇ ਕਿਸੇ ਕਿਸਾਨ ਨੇ ਆਪਣੇ ਵਾਸਤੇ ਲੈਣੀ ਹੈ ਜੀ, ਉਹਨੂੰ ਤਾਂ 8 ਰੁਪਈਏ 'ਚ 98 ਮਾਫ਼ ਹੈ, ਜੇ ਇਕੱਠੇ ਹੋ ਕੇ ਲੈਣੀ ਹੈ ਤਾਂ 80 ਪੈਸੇ ਮਾਫ਼ ਨੇ। ਵੀ ਇਕੱਠਾ ਹੋ ਕੇ ਲੈਣ ਵਾਲਾ ਤਜਰਬਾ ਸਾਡੇ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੈ, ਉੱਥੇ ਅਸੀਂ ਵੱਧ ਸਬਸਿਡੀ ਦੇ ਰਹੇ ਹਾਂ।
ਫਿਰ ਐਂਟਰਪ੍ਰੀਨਿਓਰ ਜੇ ਕਿਸੇ ਨੇ ਬਣਨਾ, ਕਿਸੇ ਨੇ ਆਪਦਾ ਸੰਦ ਦਾ ਸੈਂਟਰ ਬਣਾ ਕੇ ਉਹਨੂੰ ਕਿਰਾਏ 'ਤੇ ਚਲਾਉਣਾ, ਉਹਦੇ ਵਾਸਤੇ 80 ਪੈਸੇ ਹੈਗੇ ਨੇ, ਪਰ ਉਹਦੇ 'ਚ ਦਿੱਕਤ ਇਹ, ਨਾ ਉਸ ਬੰਦੇ ਨੂੰ ਇਹ ਪਤਾ ਹੈ ਵੀ ਮੈਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ, ਨਾ ਉਹਨੂੰ ਪਤਾ ਮੈਂ ਬਿਜ਼ਨਸ ਅਕਾਊਂਟਿੰਗ ਕਿਵੇਂ ਕਰਨੀ ਹੈ, ਕੋਈ ਜਾਣਕਾਰੀ ਨਹੀਂ, ਨਾ ਉਹਨੂੰ ਇਹ ਪਤਾ ਕੋਈ ਉਹਦੀ ਟ੍ਰੇਨਿੰਗ ਨਹੀਂ, ਕੋਈ ਉਹਦਾ ਕੁਛ ਨਹੀਂ। ਸੋ ਜਿਹੜੀ ਇਹ ਟੌਪ ਡਾਊਨ ਅਪਰੋਚ ਹੈ, ਇਹਦੇ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਹੋ ਰਹੀਆਂ ਨੇ। ਔਫਕੋਰਸ ਇਹ ਨਹੀਂ ਹੈ ਕਿ 270 ਕਰੋੜ ਰੁਪਏ ਕੋਈ ਥੋੜ੍ਹੀ ਅਮਾਊਂਟ ਨਹੀਂ ਹੈ, ਪਰ ਤਕਰੀਬਨ ਅਸੀਂ 24-25 ਹਜ਼ਾਰ ਪੀਸ ਉਹ ਮਸ਼ੀਨ ਵੱਖ ਵੱਖ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ 24-25 ਹਜ਼ਾਰ ਉਹ ਕਿਸਾਨਾਂ ਤੱਕ ਪਹੁੰਚਦੀਆਂ ਕਰ ਰਹੀਆਂ ਨੇ, 75-75 ਕਰੋੜ ਦੇ ਕਰੀਬ ਪਹੁੰਚ ਵੀ ਗਈਆਂ ਨੇ। ਪਰ ਡਾਕਟਰ ਸਾਹਿਬ, ਲੱਗਦਾ ਜਦੋਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਰਕਾਰ ਸਹੀ ਮਸਲੇ ਤੱਕ ਪਹੁੰਚ ਕਰਨ ਦੀ ਅੰਨੇਵਾਹ ਹੱਥ ਪੈਰ ਮਾਰ ਰਹੀ ਹੈ, ਕੁਝ ਹੋ ਗਿਆ ਨਹੀਂ ਹੋ ਗਿਆ ਤਾਂ ਇੱਦਾਂ ਜਿਹੜਾ ਚੱਲੀ ਹੈ, ਮਤਲਬ ਮੈਨੂੰ ਇਹੀ ਲੱਗਦਾ ਵੀ ਜਦੋਂ ਅਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਸੀ ਵੀ ਤੁਸੀਂ ਸਾਨੂੰ 3 ਸਾਲਾਂ 'ਚ ਅਸੀਂ ਇਹਨੂੰ 50% ਰੋਕ ਦਿਆਂਗੇ, ਵੀ ਤੁਸੀਂ ਸਾਨੂੰ 100 ਕਰੋੜ ਰੁਪਏ ਹਰ ਸਾਲ ਦੇ ਦਿਆ ਕਰੋ, ਉਦੋਂ ਨਹੀਂ, ਜਦੋਂ ਦਿੱਲੀ ਦੇ ਵਿੱਚ ਸਾਹ ਆਉਣਾ ਔਖਾ ਹੋ ਗਿਆ ਉਦੋਂ ਭਾਰਤ ਸਰਕਾਰ ਜਾਗੀ। ਜੀ ਜੀ। ਪਰ ਉਹਦੇ ਵਿੱਚ ਵੀ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਹੈ, ਮੈਨੂੰ ਇੱਕ ਗੱਲ ਦਾ ਇਹ ਵੀ ਦੁੱਖ ਹੈ ਵੀ ਦਿੱਲੀ ਦੇ ਵਿੱਚ ਤਕਰੀਬਨ 1 ਕਰੋੜ ਗੱਡੀਆਂ ਚੱਲਦੀਆਂ, ਜਿਹੜਾ ਟੋਟਲ ਏਅਰ ਪੋਲਿਊਸ਼ਨ ਹੈ ਉਹਦੇ ਵਿੱਚੋਂ ਤਕਰੀਬਨ 30% ਇਕੱਲਾ ਗੱਡੀਆਂ ਦਾ ਹੈ। ਫਿਰ ਦਿੱਲੀ ਦੇ ਵਿੱਚ ਤਕਰੀਬਨ 10,000 ਟਨ ਰੋਜ਼ ਸੋਲਿਡ ਵੇਸਟ ਪੈਦਾ ਹੁੰਦਾ। ਤਿੰਨੇ ਮਿਊਂਸਪਲ ਕਮੇਟੀਆਂ ਮਿਲ ਕੇ 5,700 ਕਰੋੜ ਟਨ ਸਾਂਭਦੀਆਂ ਨੇ, 42-43 ਕਰੋੜ ਉੱਥੇ ਲੈਂਡਫਿਲ 'ਚ ਜਾਂਦਾ, ਲੈਂਡਫਿਲ 'ਚ ਉਹਨੂੰ ਅੱਗ ਲੱਗਦੀ ਹੈ, ਕੋਈ ਬੁਝਾਉਂਦਾ ਤੁਰਿਆ ਫਿਰਦਾ, ਕੋਈ ਨਹੀਂ ਬੁਝਾਉਂਦਾ, ਉੱਥੋਂ ਪੋਲਿਊਸ਼ਨ ਹੁੰਦਾ। ਫਿਰ ਸਭ ਤੋਂ ਵੱਡਾ ਜਿਹੜਾ ਪੋਲਿਊਸ਼ਨ ਹੈ, ਜਿਹੜਾ PM10, PM2.5 ਜਿਹੜਾ ਸਭ ਤੋਂ ਖਤਰਨਾਕ ਹੈ, ਉਹ ਰੋਡ ਦੀ ਡਸਟ ਤੋਂ ਹੁੰਦਾ, ਵੀ ਡੈਮੋਲਿਸ਼ਨ ਚੱਲ ਰਹੀ ਹੈ, ਧਨਾੜ ਲੋਕ ਨੇ ਜਿਹੜੇ ਬਿਲਡਰ ਨੇ ਬੜੀਆਂ ਬੜੀਆਂ ਬਿਲਡਿੰਗਾਂ ਬਣਾ ਰਹੇ ਨੇ, ਵੀ ਉਹਨਾਂ ਨੂੰ ਕੋਈ ਨਹੀਂ ਰੋਕਿਆ ਜਾਂਦਾ। ਜਿਹੜੇ ਚੰਡੀਗੜ੍ਹ ਅਤੇ ਹਰਿਆਣੇ ਦੇ ਅਤੇ ਯੂਪੀ ਦੇ ਕਿਸਾਨ ਨੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਓਕੇ ਧਿਆਨ ਰੱਖੋ, ਵੀ ਤੁਸੀਂ ਨਾ ਸਾਨੂੰ ਸਾਡੀ ਸਮੱਸਿਆ 'ਚ ਵਾਧਾ ਕਰੋ, ਤੁਹਾਨੂੰ ਅਸੀਂ ਦੇ ਰਹੇ ਹਾਂ, ਬਾਕੀ ਦੁਨੀਆਂ 'ਚੋਂ ਮਰਜ਼ੀ ਵੱਡੇ ਲੋਕ ਨੇ ਉਹਨਾਂ ਨੂੰ ਜਿਵੇਂ ਮਰਜ਼ੀ ਕਰ ਚਲਾਉਣ ਦਿਓ ਗੱਡੀਆਂ। ਥੈਂਕ ਯੂ ਡਾਕਟਰ ਸਾਹਿਬ, ਮੈਂ ਵਾਪਸ ਆਵਾਂ ਇਸ ਮੁੱਦੇ 'ਤੇ। ਜਗਤਾਰ ਜੀ, ਤੁਸੀਂ ਵੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਦਿਆਰਥੀ ਵੀ ਰਹੇ ਹੋ, ਤੁਹਾਡਾ ਵੀ ਇਸ ਮੁੱਦੇ 'ਤੇ ਬੜਾ ਤਜਰਬਾ ਹੈਗਾ ਇਹਨਾਂ ਇਸ਼ੂਜ਼ ਨੂੰ ਲੈ ਕੇ। ਸਵਾਲ ਇਹ ਕਿਸਾਨ ਦੇ ਸਾਹਮਣੇ ਇੱਕੋ ਹੀ ਬੜਾ ਵੱਡਾ ਸਵਾਲ ਹੈ, ਮੈਂ ਵੀ ਬਹੁਤ ਸਾਰੇ ਕਿਸਾਨਾਂ ਨੂੰ ਮਿਲਦਾ ਹਾਂ, ਉਹਨਾਂ ਨੂੰ ਸਵਾਲ ਹੀ ਇੱਕੋ ਕੀਤਾ ਜਾਂਦਾ ਕਿ ਆਖਰ ਜਿਹੜੀ ਇੰਨੀ ਵੱਡੀ ਮਾਤਰਾ 'ਚ ਅਸੀਂ ਪਰਾਲੀ ਪੈਦਾ ਕਰਾਂਗੇ ਜਾਂ ਪਰਾਲੀ ਖੇਚ ਹੁੰਦੀ ਹੈ, ਉਹਦਾ ਕਰਾਂਗੇ ਕੀ? ਸਰਕਾਰਾਂ ਵੱਲੋਂ ਤਾਂ ਕੋਈ ਹੱਲ ਹੈ ਹੀ ਨਹੀਂ, ਸਰਕਾਰ ਖੁਦ ਭੰਬਲ ਭੁੱਸੇ 'ਚ ਹੈ। ਪਰਾਲੀ ਬਾਈ ਪ੍ਰੋਡਕਟ ਪੈਡੀ ਦਾ ਹੈਗਾ ਆ, ਉਹਦੇ 'ਚੋਂ ਜਿਹੜਾ ਇਹਨੂੰ ਡਿਸਪੋਜ਼ ਆਫ ਕਰਨਾ, ਵੀ ਜਿਹੜਾ ਕਣਕ ਦੀ ਜਿਹੜੀ ਫੂਸ ਹੈ ਜਾਂ ਪਰਾਲੀ ਹੈ, ਉਹਦੇ ਕੰਪੈਰੇਟਿਵਲੀ ਥੋੜ੍ਹੀ ਔਖਾ ਹੈ, ਜ਼ਿਆਦਾ ਹਰਾ ਹੁੰਦਾ ਆ ਇਹਦਾ ਜਿਹੜਾ ਪਰਾਲੀ ਹੈਗੀ ਆ, ਅਤੇ ਮਾਤਰਾ ਵੀ ਜ਼ਿਆਦਾ ਹੁੰਦੀ ਹੈ ਕਾਫੀ, ਅਤੇ ਉਹਦੇ ਵਿੱਚ ਅੰਕੜੇ ਸਾਰੇ ਡਾਕਟਰ ਬਲਵਿੰਦਰ ਸਿੰਘ ਸਿੱਧੂ ਸਾਹਿਬ ਨੇ ਦੱਸਦੇ ਆ, ਬਾਕੀ ਇਹ ਖੁਦ ਇਹ ਐਗਰੀਕਲਚਰ ਦੇ ਡਾਇਰੈਕਟਰ ਵੀ ਰਹੇ ਆ, ਹੁਣ ਕਮਿਸ਼ਨਰ ਨੇ, ਸਾਰੀ ਇਹਨਾਂ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਨੌਲੇਜ ਹੈਗੀ ਹੈ। ਮੈਂ ਉਹ ਅੰਕੜੇ ਨਹੀਂ ਰਿਪੀਟ ਕਰੂੰਗਾ, ਪਰ ਮੈਂ ਦੂਸਰੀ ਸਾਈਡ ਇੱਕ ਦੱਸਣੀ ਚਾਹੁੰਦਾ ਹਾਂ ਕਿ ਵੀ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਕੋਈ ਮਤਲਬ ਇਹ ਪਿਛਾਖੜ ਸੋਚ ਵਾਲਾ ਨਹੀਂ ਹੈਗਾ, ਨਾ ਹੀ ਪਿੱਛੇ ਖਿੱਚੂ ਹੈ, ਐਡਵਾਂਸ ਕਿਸਾਨ, ਬੜਾ ਮਿਹਨਤੀ ਕਿਸਾਨ ਹੈ, ਇਸੇ ਕਰਕੇ ਗ੍ਰੀਨ ਰੈਵੋਲੂਸ਼ਨ ਵਿੱਚ ਵੀ ਸਭ ਤੋਂ ਅੱਗੇ ਨਿਕਲਿਆ ਹੈਗਾ ਆ। ਪਰ ਜਿਹੜੀ ਪਰਾਲੀ ਨੂੰ ਸਾੜਨ ਦੀ ਗੱਲ ਆਉਂਦੀ ਆ, ਇੱਥੇ ਫਿਰ ਆ ਜਾਂਦਾ ਜਿਹੜਾ ਉੱਥੇ ਖਰਚਾ ਹੋਣਾ ਆ ਉਹ ਕਿਹਨੇ ਦੇਣਾ ਆ? ਜਿਹੜੇ ਸਰਕਾਰ ਨੇ ਕੁਛ ਪੈਸੇ ਦਿੱਤੇ ਹੀ ਹੈ, ਦਿੱਤੇ ਵੀ ਆ, ਉਹ ਵੀ ਉਹਨੂੰ ਇਨਫੋਰਸ ਕਰਨ ਲਈ, ਜਿਹੜੀ ਇਸ ਪੋਲਿਸੀ ਨੂੰ ਇਨਫੋਰਸ ਕਰਨ ਲਈ ਢੁੱਕਵਾਂ ਸਮਾਂ ਨਹੀਂ ਸੀਗਾ, ਉਹਦੀ ਪਲਾਨਿੰਗ ਨਹੀਂ ਹੋਈ ਜਾਂ ਹੋਰ ਨਹੀਂ ਹੈਗਾ। ਦੂਸਰੀ ਗੱਲ ਇਹ ਵੀ ਕਿਸਾਨਾਂ ਕੋਲ ਆਪਣੇ ਆਮਦਨ ਦੇ ਸਾਧਨ ਹੀ ਹੈਗੇ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਜ਼ਿੰਮੇਵਾਰੀ ਚੱਕ ਰਹੀਆਂ ਆ, ਉਹ ਕਹਿੰਦੀਆਂ ਵੀ ਸਾਨੂੰ 200 ਰੁਪਏ ਕੁਇੰਟਲ ਬੋਨਸ ਦੇ ਦਿਓ, ਪੰਜਾਬ ਸਰਕਾਰ ਨੇ 100 ਰੁਪਏ ਕੁਇੰਟਲ ਬੋਨਸ ਦੀ ਮੰਗ ਕੀਤੀ ਹੈ, ਕੋਈ ਵੀ ਤਜਰਬਾ ਜਿਹੜਾ ਠੀਕ ਰਹਿ ਸਕਦਾ ਸੀਗਾ, ਚਲੋ 100 ਹੀ ਦੇ ਦੇਵੇ ਕੇਂਦਰ ਸਰਕਾਰ, ਕੁਛ ਤਾਂ ਉਹਦੇ 'ਚ ਆਵੇ, ਕੁਛ ਕਿਸਾਨ ਆਪਣੀ ਐਫਰਟ ਕਰਨਗੇ। ਬਾਕੀ ਜਿਹੜਾ ਛੋਟਾ ਕਿਸਾਨ ਹੈ ਜਾਂ ਮੱਧ ਵਰਗੀ ਕਿਸਾਨ ਦੀ ਹੈ, ਸਿੱਧੂ ਸਾਹਿਬ ਬੱਚਤ ਹੈ ਨਹੀਂ ਗੀ ਖੇਤੀਬਾੜੀ ਦੇ ਵਿੱਚ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ 'ਤੇ ਸਾਰਾ ਝੋਨਾ ਖਰੀਦਿਆ ਜਾਂਦਾ ਨਾ। ਜੀ ਜੀ। ਰਾਦਰ ਉਹਦੇ ਵਿੱਚੋਂ ਡਾਕਟਰ ਸਾਹਿਬ ਵੀ ਮੇਰੇ ਨਾਲ ਸਹਿਮਤ ਹੋਣਗੇ, ਕਾਫੀ ਸੀਜ਼ਨ ਦੇ ਸ਼ੁਰੂ ਵਿੱਚ ਕਾਫੀ ਝੋਨਾ ਜਿਹੜਾ ਹੈ ਬਿਲੋ MSP ਵੀ ਵਿਕ ਜਾਂਦਾ ਆ, ਜਦੋਂ ਕਿਤੇ ਬਾਰਿਸ਼ ਹੋ ਜਾਂਦੀ ਹੈ ਜਾਂ ਨਮੀ ਦੀ ਮਾਤਰਾ ਪਹਿਲਾਂ ਜ਼ਿਆਦਾ ਹੁੰਦੀ ਹੈ। ਸੋ ਕਿਸਾਨ ਦੇ ਪੱਲੇ ਜਿਹੜਾ ਆ, ਮਾਰਕੀਟੇਬਲ ਸਰਪਲਸ ਉਹਨਾਂ ਨਹੀਂ ਹੁੰਦਾ, ਕਿਸਾਨ ਦੇ ਪੱਲੇ ਤਾਂ ਪਹਿਲੇ ਇਨਕਮ ਹੈ ਨੀਗੀ। ਸੋ ਕਿਸਾਨ ਜਿਹੜਾ ਆ, ਹੁਣ ਸਰਕਾਰ ਨੇ ਧਮਕੀ ਵੀ ਦਿੱਤੀ ਆ, ਦੋ ਕੁਛ ਕੇਂਦਰ ਵੀ ਬਣਾ ਤੇ ਵੀ ਇੰਨੇ ਕੇਂਦਰ ਤੋਂ ਸੁਪਰਵੀਜ਼ਨ ਹੋਏਗੀ, ਕਿਸਾਨਾਂ ਦੇ ਮੁਕੱਦਮੇ ਦਰਜ ਹੋਣਗੇ। ਬਿਲਕੁਲ। ਪਾਸਟ ਦੇ ਵਿੱਚ ਥੋੜ੍ਹੇ ਬਹੁਤ ਹੋਏ ਵੀ ਆ, ਬਹੁਤੇ ਜ਼ਿਆਦਾ ਨਹੀਂ ਸਰਕਾਰ ਨੇ ਕੀਤੇ, ਬਟ ਇੱਕ ਥਰੈਟ ਤਾਂ ਬਣਿਆ ਰਹਿੰਦਾ ਨਾ, ਕਿਸਾਨ ਤਾਂ ਪਹਿਲਾਂ ਟੈਨਸ਼ਨ ਵਿੱਚ ਆ, ਇਨਕਮ ਜਿਹੜੀ ਆ ਉਹ ਖੇਤੀਬਾੜੀ 'ਚੋਂ ਰਿਟਰਨ ਯਾਨੀ ਕਿ ਘਾਟੇ ਦਾ ਸੌਦਾ ਆ, ਫਾਰਮਰ ਸੁਇਸਾਈਡ ਕਰ ਰਿਹਾ, ਉਹਦੇ ਉੱਪਰ ਉਹਨਾਂ ਨੂੰ ਇੱਕ ਹੋਰ ਟੈਨਸ਼ਨ ਦੇ ਦੇਣੀ ਵੀ ਤੁਹਾਡੇ 'ਤੇ ਮੁਕੱਦਮੇ ਦਰਜ ਕਰਾਂਗੇ, ਔਰ ਉਹ ਬਿਨਾਂ ਉਹਨੂੰ ਸਹੂਲਤ ਦਿੱਤਿਆਂ ਠੋਸ ਪ੍ਰੋਗਰਾਮ ਦਿੱਤਿਆਂ ਉਹਨੂੰ ਕਹਿਣਾ ਵੀ ਨਹੀਂ ਐਤਕੀ ਇਹਨੂੰ ਅੱਗ ਨਹੀਂ ਲਗਾਈ ਜਾ ਸਕਦੀ, ਉਹਦੇ ਵਿੱਚ ਨੈਕਸਟ ਜਿਹੜੀ ਫਸਲ ਆਉਣੀ ਆ ਉਹ ਨਹੀਂ ਬੀਜੇ, ਉਹਦੇ 'ਚ ਹੁਣ ਹੋਰ ਘਾਟਾ ਪਏਗਾ।
ਸੋ ਇਹਨੂੰ ਝੋਨੇ ਦੀ ਪਰਾਲੀ ਨੂੰ ਖਾਸ ਕਰਕੇ ਸਾਂਭਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਜੀ, ਬਹੁਤ ਵੱਡੀ ਚੁਣੌਤੀ ਹੈ, ਇਹ ਇੱਕ ਬਹੁਤ ਵੱਡੀ ਸਮੱਸਿਆ ਆ, ਇਹਦੇ ਤੇ ਖਰਚ ਹੁੰਦਾ ਹੈ ਤੇ ਟਾਈਮ ਲੱਗਦਾ ਹੈ, ਲੇਬਰ ਲੱਗਦੀ ਹੈ। ਸੋ ਇਹਦੇ ਵਿੱਚ ਸਰਕਾਰਾਂ ਨੂੰ ਔਨ ਟਾਈਮ ਜਿਹੜੀ ਆ ਢੁਕਵੀਂ ਨੀਤੀ ਬਣਾ ਕੇ ਇਹਦਾ ਹੱਲ ਕੱਢਣਾ ਚਾਹੀਦਾ ਹੈ। ਓਕੇ ਸਿੰਘੜਾ ਜੀ, ਕਿਸਾਨ ਜਥੇਬੰਦੀਆਂ ਨਾਲ, ਦੂਸਰੀਆਂ ਜਥੇਬੰਦੀਆਂ ਨਾਲ, ਕਿਸਾਨਾਂ ਨਾਲ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਐਗਰੀਕਲਚਰ ਡਿਪਾਰਟਮੈਂਟ ਰਾਹੀਂ ਮਤਲਬ ਇਹਨੂੰ ਜੀ ਕਿਸਾਨਾਂ ਨੂੰ ਵਿੱਚ ਇਨਵੋਲਵ ਕਰਕੇ ਨੀਤੀ ਬਣਾਉਣੀ ਚਾਹੀਦੀ। ਥੈਂਕ ਯੂ ਵੈਰੀ ਮਚ। ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਆਪਾਂ ਕਿਸਾਨੀ ਦਾ, ਜੇ ਦੇਖਿਆ ਜਾਵੇ ਤਾਂ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਜੇ ਪਰਾਲੀ ਨੂੰ ਅੱਗ ਲਾਉਣ ਦਾ ਮੁੱਦਾ ਕਿੰਨਾ ਕੁ ਵੱਡੀ ਚੁਣੌਤੀ ਬਣਿਆ, ਗੱਲ ਕਰਾਂਗੇ ਇਸ ਬ੍ਰੇਕ ਦੇ ਬਾਅਦ। ਨਜ਼ਰੀਆ ਦੀ ਡਿਬੇਟ, ਦਰਸ਼ਕਾਂ ਦਾ ਸਵਾਗਤ। ਇੰਦਰਜੀਤ ਜੀ, ਇਸ ਮੁੱਦੇ 'ਤੇ ਆਪਾਂ ਚਰਚਾ ਕਰ ਰਹੇ ਹਾਂ, ਤੁਸੀਂ ਬੀਂਗ ਜਰਨਲਿਸਟ ਖੇਤੀਬਾੜੀ ਦੇ ਮੁੱਦੇ ਨੂੰ ਵੀ ਬੜੀ ਦੇਰ ਤੋਂ ਕਵਰ ਕਰਦੇ ਆ ਰਹੇ ਹੋ, ਨੇੜੇ ਸਾਰਾ ਦੇਖਦੇ ਹੋ। ਜਿਹੜਾ ਪਰਾਲੀ ਦਾ ਮਾਮਲਾ, ਜਿੱਦਾਂ ਸਰਕਾਰਾਂ ਦੀ ਪੇਸ਼ਕਾਰੀ ਆ ਕਿ ਵੀ ਇੱਦਾਂ ਦੀ ਮਸ਼ੀਨਰੀ ਹੋਰ ਆ ਜਾਵੇ ਜਾਂ ਸਬਸਿਡੀ ਦਿੱਤੀ ਜਾਵੇ ਜਾਂ ਇਹਦਾ ਇਹ ਹੱਲ ਹੋਵੇ, ਜੇ ਆਪਾਂ ਕਿਸਾਨਾਂ ਨਾਲ ਗੱਲ ਕਰਦੇ ਤਾਂ ਹੇਠਲੀ ਪੱਧਰ 'ਤੇ ਉਹਨਾਂ ਦੇ ਚਿਹਰੇ 'ਤੇ ਬਹੁਤ ਵੱਡੀ ਚਿੰਤਾ, ਭੰਬਲ ਭੂਸਾ, ਉਹਨਾਂ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਆਖਿਰਕਾਰ ਅਸੀਂ ਕੀ ਗਲਤੀ ਕਰ ਰਹੇ ਹਾਂ ਝੋਨਾ ਬੀਜ ਕੇ। ਨਹੀਂ, ਇੱਕ ਤਾਂ ਹੈ ਜਿਹੜੀ ਸਮੱਸਿਆ ਨਾ ਉਹ ਡੇ ਬਾਏ ਡੇ ਵੱਧ ਰਹੀ ਹੈ। ਇੱਕ ਤਾਂ ਇਹ ਇਸ਼ੂ ਹੈ, ਉਹ ਡਾਕਟਰ ਸਾਹਿਬ ਇਹਦੇ ਅੰਕੜੇ ਵੀ ਦੇ ਦੇਣਗੇ, ਲਗਾਤਾਰ ਪੈਡੀ ਦੇ ਥੱਲੇ ਜਿਹੜਾ ਰਕਬਾ ਹੈ ਉਹ ਨਹੀਂ ਰੁਕ ਰਿਹਾ। ਸਾਡੀ ਕੋਸ਼ਿਸ਼ ਤਾਂ ਕਿੰਨੇ ਚਿਰ ਤੋਂ ਚੱਲੀ ਜਾ ਰਹੀ ਹੈ ਵੀ ਧਾਨ ਦੇ ਥੱਲੋਂ ਰਕਬਾ ਘਟਾਓ, ਰਕਬਾ ਘਟਾਓ, ਰਕਬਾ, ਪਰ ਉਹ ਉਲਟਾ ਰਿਹਾ, ਉਹ ਵਧੀ ਜਾ ਰਿਹਾ, ਵਧੀ ਜਾ ਰਿਹਾ। ਬਿਲਕੁਲ ਠੀਕ ਹੈ। ਦੇਖੋ ਸਾਰੀ ਕਾਟਨ ਵਾਲੀ ਜਿਹੜੀ ਬੈਲਟ ਹੈ ਉਹ ਵੀ ਪੈਡੀ ਵਾਲੀ ਹੋ ਗਈ ਹੁਣ, ਗੰਨਾ ਵੀ ਸਾਰਾ ਖਤਮ ਹੋ ਗਿਆ, ਆਲਮੋਸਟ 25% 'ਤੇ ਰਹਿ ਗਿਆ। ਅਤੇ ਇਹਦੇ ਥੱਲੇ ਵੀ ਤਾਂ ਰਕਬਾ ਸੀ ਨਾ, ਇਹਨੇ ਯਾਨੀ ਐਡ ਔਨ ਹੀ ਕੀਤਾ ਉਹਨੂੰ। ਇੱਕ ਤਾਂ ਮੇਰੀ ਪਹਿਲਾਂ ਇਹ ਹੈ ਕਿ ਕੀ ਇਸ ਤਰ੍ਹਾਂ ਦੀ ਪੋਲਿਸੀ ਲੈ ਕੇ ਆਉਣੀ ਚਾਹੀਦੀ ਹੈ ਕਿ ਨਹੀਂ, ਕਿ ਜਿਹੜਾ ਪੈਡੀ ਦਾ ਰਕਬਾ ਹੈ ਉਹ ਅਸੀਂ ਕਿਸ ਤਰ੍ਹਾਂ ਘਟਾ ਸਕਦੇ, ਉਹ ਜਿਹੜੀ ਅਲਟਰਨੇਟਿਵ ਫਸਲਾਂ ਹੋਣਗੀਆਂ ਉਹਨੂੰ ਪੈਡੀ ਦੇ ਬਰਾਬਰ ਕਿਵੇਂ, ਮਤਲਬ ਉਨਾ ਹੀ ਪੈਸਾ ਪੈਡੀ ਦੇ ਬਰਾਬਰ ਦੇ ਸਕਦੇ ਕਿ ਨਹੀਂ, ਕਿਸਾਨ ਨੂੰ ਭਰੋਸਾ ਹੋਵੇ ਇਸ ਗੱਲ ਦਾ ਕਿ ਮੇਰੀ ਇੰਨੀ ਆਮਦਨ ਤਾਂ ਹੋਏਗੀ ਹੋਏਗੀ। ਹੁਣ ਜਿਸ ਤਰ੍ਹਾਂ ਇਸ ਵਾਰ ਦਾ ਲਗਾਓ, ਇਸ ਵਾਰ ਦਾ ਮੈਨੂੰ ਬਹੁਤ ਇੱਕ ਹਾਸਿਆ ਆਇਆ, ਜਿਹੜੀ ਪੋਲਿਸੀ ਔਰ ਸੋਰੀ ਐਮ ਐਸ ਪੀ ਜਦੋਂ ਅਨਾਊਂਸਮੈਂਟ ਹੋਈ, ਸਾਰੀਆਂ ਦੇ 200-200 ਰੁਪਏ ਵਧਾ ਤੇ, ਮਤਲਬ ਕਿ ਦਾਲਾਂ ਦਾ ਵੀ ਵਧਾ ਤੀਆਂ, ਓਇਲ ਸੀਡਸ ਵੀ ਵਧਾ ਤੇ, ਸਾਰਾ ਕੁਛ, ਔਰ ਜਿਹੜਾ ਪੈਡੀ ਸੀ ਉਹਦਾ ਵੀ 200 ਰੁਪਏ ਵਧਾ ਤਾ। ਜਦੋਂ ਖਰੀਦਣਾ ਤਾਂ ਤੁਸੀਂ ਇਕੱਲੀ ਪੈਡੀ ਹੋਈ ਹੈ ਤਾਂ ਬਾਕੀ ਵਧਾਉਣ ਦਾ ਫਾਇਦਾ ਕੀ ਹੈ, ਜੇ ਤੁਸੀਂ ਉਹ ਖਰੀਦਣੀ ਤਾਂ ਹੈ ਨਹੀਂ। ਅੱਜ ਵੀ ਮੱਕੀ ਮੱਕੀ ਕਰੀ ਯਾਰ, ਮੱਕੀ 1700 ਰੁਪਏ ਐਮ ਐਸ ਪੀ ਹੈ, 1050 ਦੇ ਵਿੱਚ ਵਿਕੀ ਹੈ ਸਰਹੰਦ ਮੰਡੀ। ਮੇਰੇ ਨੋਨ ਬੰਦੇ ਨੇ ਉਹ ਵੇਚ ਕੇ ਆਏ ਨੇ, ਉਹਨਾਂ ਨੇ ਮੈਨੂੰ ਪਰਚੀ ਵੀ ਕੱਚੀ ਉਸ 'ਤੇ ਦਿਖਾਈ ਹੈ ਕਿ 1050 'ਤੇ ਲਿੱਤੀ ਆੜਤੀ ਨੇ। ਇਟ ਮੀਨਸ ਕਿ ਜਿਹੜਾ ਫਿਰ ਕੌਣ ਜਾਏਗਾ ਉਹਦੇ ਉੱਤੇ, ਜਦੋਂ ਤੁਸੀਂ ਇੱਕ ਇੱਕ ਦਾਣਾ ਤਾਂ ਪੈੜੀ ਦਾ ਖਰੀਦਣਾ ਔਰ 200 ਰੁਪਏ ਉਹਦਾ ਵਧਾ ਤਾ, ਤਾਂ ਕੌਣ ਜਾਏਗਾ ਮੱਕੀ ਦੇ ਉੱਤੇ ਜਾਂ ਹੋਰ ਅਲਟਰਨੇਟਿਵ ਫਸਲਾਂ ਦੇ ਉੱਤੇ ਕੌਣ ਜਾਏਗਾ। ਇੱਕ ਤਾਂ ਮੈਨੂੰ ਲੱਗਦਾ ਕਿ ਜਿਹੜਾ ਇਹ ਸਰਕਾਰ ਦੀ ਅਪਰੋਚ ਹੈ, ਹਾਂ, ਇਹ ਸਮੱਸਿਆ ਦੇ ਵਿੱਚ ਜਿਹੜਾ ਐਡ ਔਨ ਸਰਕਾਰਾਂ ਕਰਦੀਆਂ ਨੇ ਨਾ, ਉਹ ਇੱਕ ਵੱਖਰੀ ਸਮੱਸਿਆ ਹੈ। ਉਹਦੇ 'ਤੇ ਹੁਣ ਪਤਾ ਨਹੀਂ ਉਸ ਲੈਵਲ 'ਤੇ ਕਿਸ ਤਰ੍ਹਾਂ ਦੀ ਲੜਾਈ ਲੜਨ ਦੀ ਲੋੜ ਹੈ। ਇੱਕ ਤਾਂ ਮੇਰਾ ਪੁਆਇੰਟ ਇਹ ਹੈ, ਮੈਨੂੰ ਲੱਗਦਾ ਕਿ ਮੈਂ ਬਹੁਤ ਦੇਰ ਤੋਂ ਕਈ ਵਾਰ ਇਸ ਡਿਬੇਟ 'ਚ ਗੱਲ ਕੀਤੀ ਹੈ ਵੀ ਸਾਨੂੰ ਜ਼ੋਨਿੰਗ ਤਾਂ ਕਰਨੀ ਹੀ ਚਾਹੀਦੀ ਹੈ, ਪੈਸੇ ਦੀ ਥੋੜ੍ਹੀ ਜਿਹੀ ਮੈਨੂੰ ਲੱਗਦਾ ਕਿ ਘਾਟ ਰਹਿੰਦੀ ਹੈ। ਤਾਂ ਜੇ ਅਸੀਂ ਇਸ ਤਰ੍ਹਾਂ ਹੀ ਕਰ ਲਈਏ ਵੀ ਜਿਹੜਾ ਅਸੀਂ 6,000 ਕਰੋੜ ਰੁਪਇਆ ਅਸੀਂ ਬਿਜਲੀ ਦੀ ਸਬਸਿਡੀ ਦੇ ਰਹੇ ਹਾਂ ਕਿਸਾਨਾਂ, ਜੇ ਘੱਟੋ ਘੱਟ ਅਸੀਂ ਇਹੋ ਜਿਹੀਆਂ ਫਸਲਾਂ 'ਤੇ ਚਲੇ ਜਾਈਏ ਜਿੱਥੇ ਸਾਨੂੰ ਬਿਜਲੀ ਦੀ ਲੋੜ ਨਹੀਂ ਹੋਵੇ ਜਾਂ ਬਹੁਤ ਥੋੜ੍ਹੀ ਹੋਵੇ, ਤਾਂ ਕੀ ਉਸ ਤੋਂ ਬਚਿਆ ਹੋਇਆ ਪੈਸਾ ਡਾਇਰੈਕਟ ਫਾਰਮਰਸ ਨੂੰ ਦਿੱਤਾ ਜਾ ਸਕਦਾ ਕਿ ਨਹੀਂ, ਇਸ 'ਤੇ ਪੋਲਿਸੀ ਦੇ ਉੱਤੇ ਕੰਮ ਹੋ ਸਕਦਾ ਕਿ ਨਹੀਂ। ਮੈਨੂੰ ਲੱਗਦਾ ਇੱਕ ਤਾਂ ਇਹ ਕਰਨ ਦੀ ਲੋੜ ਹੈਗੀ ਹੈ। ਹਜੇ ਸੇਮ ਇਸੇ ਤਰ੍ਹਾਂ ਹੀ ਜਿਹੜੀ ਪੈਸਟ ਇਹਦੀ ਹੈਗੀ ਹੈ, ਸੋਰੀ, ਜਿਹੜੀ ਰਸਾਇਣਿਕ ਖਾਦ ਹੈ ਯੂਰੀਆ, ਉਸ 'ਤੇ ਵੀ ਆਲਮੋਸਟ ਅਸੀਂ 12% ਉਹਦੇ ਟੋਟਲ ਜਿੰਨੀ ਸਬਸਿਡੀ ਹੈ ਉਹਦਾ 12% ਅਸੀਂ ਇਕੱਲਾ ਪੰਜਾਬ ਵਾਲੇ ਲੈਂਦੇ ਹਾਂ। ਤਾਂ ਉਹ ਕੀ ਡਾਇਰੈਕਟ ਪੈਸਾ ਡਾਇਰੈਕਟ ਕਿਸਾਨਾਂ ਨੂੰ ਦੇ ਕੇ ਅਸੀਂ ਔਰਗੈਨਿਕ ਵੱਲ ਪਾਸੇ ਜਾ ਸਕਦੇ ਹਾਂ ਕਿ ਨਹੀਂ, ਕਿ ਤਾਂ ਕਿ ਜਿਹੜਾ ਵੱਡਾ ਮੁੱਦਾ ਹੈ ਕਿ ਅਸੀਂ ਜਿਹੜਾ ਹੈਗਾ ਬਦਲ ਕਿਵੇਂ ਕਰ ਸਕਦੇ ਹਾਂ, ਬਦਲ ਸੋਚਣ ਦੀ ਲੋੜ ਹੈ। ਮੈਨੂੰ ਲੱਗਦਾ ਕਿ ਇਸ 'ਤੇ ਪ੍ਰਯੋਗ ਨਹੀਂ ਹੋ ਰਹੇ। ਚਲੋ, ਮੈਂ ਜੀ ਇੰਪੋਰਟੈਂਟ ਹੈਗਾ ਇਸ ਮੁੱਦੇ 'ਤੇ ਡਾਕਟਰ ਸਾਹਿਬ ਇੰਦਰਜੀਤ ਉਹਨਾਂ ਨੇ ਜਿਸ ਇਸ਼ੂ ਨੂੰ ਲੈ ਕੇ ਆਉਂਦਾ ਔਰ ਵਾਸਤਵ 'ਚ ਹੈ ਵੀ ਇਹ ਗੱਲ ਕਿ ਆਪਾਂ ਜਦੋਂ ਕਣਕ ਅਤੇ ਝੋਨੇ ਦੀ ਇੱਕ ਮਿਨੀਮਮ ਫਸਲ ਤੈਅ ਕਰਦੀ ਉਹਦੇ 'ਤੇ ਚੁੱਕਿਆ ਵੀ ਜਾਂਦਾ, ਦੂਜੀਆਂ ਫਸਲਾਂ ਦੇ ਭਾਅ ਵੀ ਮਿਨੀਮਮ ਜਿਹੜੇ ਕਿ ਰੱਖ ਦਿੱਤੇ ਜਾਂਦੇ ਪਰ ਮਾਰਕੀਟ ਜਾ ਕੇ ਵਿਕਦੇ ਨਹੀਂ, ਇੱਕ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਕਿੱਦਾਂ ਪੈਡੀ ਦੀ ਥਾਂ 'ਤੇ ਹੋਰ ਫਸਲਾਂ ਆਉਣਗੀਆਂ। ਇੱਕ ਜੇ ਇਹੀ ਸਮੱਸਿਆ ਦਾ ਹੱਲ ਹੋਵੇ ਤਾਂ ਸ਼ਾਇਦ ਪਰਾਲੀ ਦਾ ਹੱਲ ਵੀ ਨਿਕਲ ਸਕਦਾ।
ਨਹੀਂ ਪਰਾਲੀ ਦੀ ਸਮੱਸਿਆ ਉਹਦੇ ਨਾਲ ਘੱਟਤਾ ਹੋ ਸਕਦੀ ਹੈ। ਦੇਖੋ ਸਾਡੀ ਜਿਹੜੀ ਹੈ ਫੂਡ ਗ੍ਰੇਨ ਦੀ ਜਿਹੜੀ ਲੋੜ ਹੈ ਖਾਦਨ ਪਦਾਰਥਾਂ ਦੀ ਲੋੜ ਹੈ ਉਹ ਉਹ ਵੱਖਰਾ ਇਸ਼ੂ ਹੈ। 129 ਕਰੋੜ ਅਸੀਂ ਹੈਗੇ ਹਾਂ ਦੇਸ਼ਵਾਸੀ, ਤਾਂ ਸਾਡੀ ਖਾਦ ਜਿੰਨੀ ਕੁ ਸਾਨੂੰ ਲੋੜ ਹੈ ਉਨਾ ਕੁ ਤਾਂ ਸਾਨੂੰ ਪੈਦਾ ਕਰਨਾ ਹੀ ਪੈਂਦਾ ਹੈ, ਫਿਰ ਉਹਦੇ ਵਿੱਚ ਕਈ ਵਾਰੀ ਵੱਧ ਵੀ ਪੈਦਾ ਹੋ ਜਾਂਦਾ ਹੈ। ਡਾਕਟਰ ਸਾਹਿਬ ਮੈਂ ਵਿੱਚੋਂ ਕਿ ਜਿਵੇਂ ਹੁਣ ਕਿਹਾ ਜਾਂਦਾ ਕਿ ਉੜੀਸਾ ਜਾਂ ਹੋਰ ਇੱਦਾਂ ਦੇ ਜਿਹੜੀਆਂ ਸਟੇਟਸ ਹੈਗੀਆਂ ਜਿਹੜੀਆਂ ਪਹਿਲਾਂ ਘੱਟ ਪ੍ਰੋਡਿਊਸ ਕਰਦੀਆਂ ਸੀ ਉਹ ਵੀ ਹੁਣ ਪੈਡੀ 'ਚ ਸਰਪਲਸ ਪ੍ਰੋਡਿਊਸ ਕਰਨ ਲੱਗ ਗਈਆਂ, ਉਹ ਵੀ ਕੇਂਦਰੀ ਭੰਡਾਰ 'ਚ ਦਿੰਦੀਆਂ। ਲੱਗਦਾ ਨਹੀਂ ਕਿ ਜਿੱਦਾਂ ਇਹਨਾਂ ਵੀ ਤਾਂ ਉਹਨਾਂ ਦਾ ਕਹਿਣਾ ਕਿ ਪੰਜਾਬ ਦਾ ਪਾਰਟ ਥੋੜ੍ਹਾ ਘਟਾ ਕੇ ਉਹਨਾਂ ਸਟੇਟਸ ਦਾ ਹਿੱਸਾ ਵਧਾਇਆ ਜਾ ਸਕਦਾ ਜਿੱਥੇ ਉਹਨਾਂ ਦੀ ਨੈਚੁਰਲ ਪੈਦਾਵਾਰ ਹੈਗੀ ਹੈ ਪੈਡੀ? ਨਹੀਂ, ਉਹ ਜਿੰਨਾ ਚਿਰ ਉਸ ਤਰ੍ਹਾਂ ਦਾ ਇਨਵਾਇਰਮੈਂਟ ਕੇਂਦਰ ਸਰਕਾਰ ਪੈਦਾ ਨਹੀਂ ਕਰਦੀ ਉਨਾ ਚਿਰ ਕਿਸਾਨ ਨੂੰ ਇਹ ਕਹਿਣਾ ਵੀ ਤੂੰ ਇਹਨੂੰ ਛੱਡ ਦੇ ਦੂਜਾ ਲਾ ਲੈ ਪੋਸੀਬਲ ਨਹੀਂ, ਪੋਸੀਬਲ ਨਹੀਂ ਹੈ ਜੀ। ਦੇਖੋ ਝੋਨੇ ਦੀ ਫਸਲ ਹੈ ਆਪਣੇ ਪੰਜਾਬ 'ਚ ਤਾਂ ਆਮ ਕਹਿੰਦੇ ਨੇ ਵੀ ਇਹੀ ਇਸੇ 'ਚ 4 ਪੈਸੇ ਵੱਜਦੇ ਨੇ। ਦੇਖੋ ਇੱਕ ਤਾਂ ਇਹਦੇ 'ਚ ਰਿਸਕ ਘੱਟ ਹੈ, ਜੇ ਮੀਂਹ ਨਹੀਂ ਵੀ ਪੈਂਦਾ ਤਾਂ ਸਾਡੇ ਪਾਣੀ ਨੂੰ ਨੁਕਸਾਨ ਹੁੰਦਾ ਹੈ, ਬਿਜਲੀ ਦਾ ਸੂਬੇ ਨੂੰ ਨੁਕਸਾਨ ਹੁੰਦਾ, ਪਾਣੀ ਦਾ ਨੁਕਸਾਨ ਹੁੰਦਾ, ਪਰ ਫਸਲ ਸਾਡੀ ਜਿਹੜੀ ਆ ਉਹ ਚੰਗੀ ਹੋ ਜਾਂਦੀ ਹੈ ਕਿਉਂਕਿ ਫਿਰ ਕੋਈ ਕੀੜਾ ਮਕੌੜਾ ਨਹੀਂ ਪੈਂਦਾ, ਫੋਟੋਸਿੰਥਸਿਸ ਵਧੀਆ ਹੋ ਜਾਂਦਾ, ਧੁੱਪ ਨਾਲ ਪੈਦਾਵਾਰ ਚੰਗੀ ਹੁੰਦੀ ਹੈ, ਉਹਦੇ ਨਾਲ ਪੈਦਾਵਾਰ ਵਧਦੀ ਹੈ। ਫਿਰ ਨਾ ਪੈਦਾਵਾਰ ਦਾ ਰਿਸਕ ਹੈ ਕੋਈ, ਨਾ ਇਹ 'ਚ ਕੋਈ ਮੰਡੀ ਦਾ ਰਿਸਕ ਹੈ, ਜਿੰਨੀ ਤੁਸੀਂ ਪੈਦਾ ਕਰ ਲਈ ਮੰਡੀ ਚਲੇਗੀ ਉੱਨੀ ਤੁਹਾਡੀ ਵਿਕ ਜਾਣੀ ਹੈ, ਨਾ ਇੰਨੇ ਪੈਸੇ ਕੋਈ ਫਸਲ ਹੋਰ ਦਿੰਦੀ ਹੈ ਕਿਉਂਕਿ ਹੈ। ਤਾਂ ਇਸ ਕਰਕੇ ਇਹ ਕਿਸਾਨ ਤੋਂ ਇਹ ਤਵੱਕੋ ਕਰਨੀ ਵੀ ਤੂੰ ਆਪਣੇ ਆਪ ਘਟਾ ਲੈ, ਉਹ ਕਿਉਂ ਘਟਾਵੇ ਆਪਦੀ ਆਮਦਨ ਜਦੋਂ ਕਿ ਉਹਦੇ ਕੋਲ ਜ਼ਮੀਨ ਦਾ ਸਾਈਜ਼ ਤਾਂ ਜਿਹੜਾ ਸਾਡਾ 2.5 ਕਿੱਲੇ ਆ ਉਹਦੇ ਕੋਲ, ਅਤੇ ਉਹ ਕਿਵੇਂ ਘਟਾ ਲਵੇ? ਉਹਨੇ ਆਪਦੇ ਬੱਚਿਆਂ ਨੂੰ ਵੀ ਪਾਲਣਾ, ਉਹ ਵੀ ਚਾਹੁੰਦਾ ਮੇਰੇ ਬੱਚੇ ਉਵੇਂ ਜਿਵੇਂ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ, ਜਿਵੇਂ ਸ਼ਹਿਰੀ ਲੋਕਾਂ ਦੇ ਪੜ੍ਹਦੇ ਨੇ ਉਵੇਂ ਜਿਵੇਂ ਮੇਰੇ ਬੱਚਿਆਂ ਨੂੰ ਸਿਹਤ ਸਹੂਲਤਾਂ ਮਿਲਣ, ਉਹਦੀ ਚੰਗੀ ਸਿਹਤ ਹੋਵੇ, ਉਹ ਵੀ ਇੱਕ ਚੰਗੀ ਜ਼ਿੰਦਗੀ 'ਚ ਗੁਜ਼ਾਰਨਾ ਚਾਹੁੰਦਾ, ਪਰ ਜਿੱਥੇ ਉਹਨੂੰ ਆਮਦਨ ਜ਼ਿਆਦਾ ਹੈ ਉਹ ਕਿਉਂ ਨਾ ਉਹ ਕੰਮ ਕਰੇ। ਸਟੇਟਸ ਗੌਰਮੈਂਟ ਨੇ ਵੀ ਪੰਜਾਬ ਨੇ ਬੜੀ ਕੋਸ਼ਿਸ਼ ਕੀਤੀ ਇਸ ਗੱਲ ਦੀ ਕਿ ਵੀ ਕੁਛ ਫਸਲ ਜਿਹੜੀ ਹੈ ਰਕਬਾ ਖਾਲੀ ਰੱਖ ਲਿਆ ਜਾਵੇ ਜਾਂ ਬਦਲ ਲਿਆਂਦਾ ਜਾਵੇ, ਉਹਦੇ 'ਚ ਕਿਸਾਨ ਨੂੰ ਸਬਸਿਡੀ ਦਿੱਤੀ ਜਾਵੇ, ਕੇਂਦਰ ਦੀ ਮਦਦ ਲਈ ਜਾਵੇ, ਇੱਦਾਂ ਦਾ ਕੋਈ ਆਲਟਰਨੇਟਿਵ ਨਹੀਂ ਸਟੇਟ ਦੇ ਵਿੱਚ? ਉਹ ਮਦਦ ਅਸੀਂ ਸ਼ੁਰੂ ਕੀਤੀ ਸੀ ਵੀ ਚਲੋ ਠੀਕ ਹੈ, ਕੇਂਦਰ ਸਾਨੂੰ ਥੋੜ੍ਹੀ ਜਿਹੀ ਮਦਦ ਕਰੇ, ਅਸੀਂ 4,000 ਰੁਪਇਆ ਕਿੱਲੇ ਦਾ ਕਿਸਾਨ ਨੂੰ ਦੇ ਦਿਆ ਕਰੀਏ ਤਾਂ ਕਿ ਉਹ ਝੋਨਾ ਨਾ ਬੀਜੇ, ਕੋਈ ਹੋਰ ਫਸਲ ਬੀਜ ਲਏ, ਪਰ ਕੇਂਦਰ ਨੇ ਇਹ ਕਿਹਾ ਵੀ ਅਸੀਂ ਇਸ ਕੰਮ ਲਈ ਕੋਈ ਤੁਹਾਨੂੰ ਸਪੋਰਟ ਨਹੀਂ ਕਰਨੀ, ਜਿਸ ਕੰਮ ਲਈ ਤੁਸੀਂ ਪੈਦਾਵਾਰ ਨਾ ਕਰੋ, ਨਹੀਂ ਵੀ ਇਸ ਪ੍ਰੋਗਰਾਮ ਨੂੰ ਕੇਂਦਰ ਸਰਕਾਰ ਸਪੋਰਟ ਨਹੀਂ ਕਰ ਸਕਦੀ, ਅਤੇ ਜੇ ਪੈਦਾ ਹੀ ਤੁਸੀਂ ਆਪਣੀ ਕੀਮਤ ਲਾ ਕੇ ਕਰਨਾ ਫਿਰ ਕਿਸਾਨ ਤਾਂ ਉਹੀ ਪੈਦਾ ਕਰੂਗਾ ਜੀ ਜੋ ਹੁਣ 2 ਪੈਸੇ ਬਚਦੇ ਨੇ। ਤਾਂ ਇਸ ਲਈ ਪਰਾਲੀ ਜਿਹੜੀ ਹੈ, ਯੈਸ ਇੰਦਰਪ੍ਰੀਤ ਵਾਲੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜੇ ਰਕਬਾ ਘੱਟਦਾ ਹੈ ਤਾਂ ਪਰਾਲੀ ਦੀ ਸਮੱਸਿਆ ਕੁਛ ਹੱਦ ਤੱਕ ਘੱਟ ਹੁੰਦੀ ਹੈ, ਪਰ ਨਾਲ ਨਾਲ ਇਹ ਵੀ ਹੈ ਵੀ ਜੇ ਪਰਾਲੀ ਚਲੋ ਠੀਕ ਹੈ ਹੁਣ ਹੋ ਹੀ ਗਈ ਹੈ, ਅੱਗ ਲਾਉਣਾ ਵੀ ਜਿਹੜਾ ਹੈ ਭਾਵੇਂ ਜੀ ਕਿਸਾਨ ਨੂੰ ਸਸਤਾ ਪੈਂਦਾ ਪਰ ਕੋਈ ਵਧੀਆ ਚੀਜ਼ ਨਹੀਂ ਹੈ, ਹੱਲ ਨਹੀਂ ਹੈ। ਅੱਗ ਲਾਉਂਦੇ ਹੋ ਤੁਸੀਂ, ਆਪਾਂ ਕੌਣ ਪ੍ਰਭਾਵਿਤ ਹੈ? ਸਭ ਤੋਂ ਦਿੱਲੀ ਵਾਲੇ ਤਾਂ 3 ਦਿਨ ਬਾਅਦ ਜਾ ਕੇ ਪ੍ਰਭਾਵਿਤ ਹੁੰਦੇ ਹੋਣਗੇ ਕਿਉਂਕਿ 300 ਕਿਲੋਮੀਟਰ ਜਾਂਦਾ ਜਾਂਦਾ ਹੀ ਜਾਂਦਾ ਹੋਣਾ ਧੂੰਆਂ, ਜਿਹੜੇ ਖੇਤ ਚੱਕ ਲਈ ਸਭ ਤੋਂ ਪਹਿਲਾਂ ਤਾਂ ਉਸ ਪਿੰਡ ਦੇ ਲੋਕ ਪ੍ਰਭਾਵਿਤ ਹੁੰਦੇ ਨੇ, ਜਿਹੜਾ ਕਿਸਾਨ ਅੱਗ ਲਾਉਂਦਾ ਉਹਦਾ ਪਰਿਵਾਰ ਪ੍ਰਭਾਵਿਤ ਹੁੰਦਾ, ਬੱਚੇ ਪ੍ਰਭਾਵਿਤ ਹੁੰਦੇ ਨੇ, ਉਹ ਸਾਰੇ ਪ੍ਰਭਾਵਿਤ ਹੁੰਦੇ ਨੇ। ਤਾਂ ਇਸ ਲਈ ਉਹ ਕੋਈ ਸ਼ੌਕ ਨੂੰ ਅੱਗ ਨਹੀਂ ਲਾਉਂਦਾ ਹੈ, ਉਹਦੀ ਕੋਸਟ ਹੈ। ਕੋਸਟ ਜਿਵੇਂ ਜਗਤਾਰ ਜੀ ਨੇ ਕਿਹਾ ਸੀ ਹੁਣ ਵੀ 200 ਰੁਪਇਆ ਮੰਗਿਆ, ਪੰਜਾਬ ਸਰਕਾਰ ਨੇ ਅਸੀਂ ਵੀ ਕਿਹਾ ਵੀ 100 ਰੁਪਇਆ ਦਿਓ, ਜਦੋਂ ਅਸੀਂ ਕਿਸਾਨ ਨੂੰ ਕਹਿੰਦੇ ਹਾਂ ਯਾਰ ਤੂੰ ਅੱਗ ਨਾ ਲਾ, ਉਹ ਕਹਿੰਦਾ ਜੀ ਕਹਿੰਦਾ ਵੀ ਤੁਸੀਂ ਮੈਨੂੰ ਦੱਸੋ ਵੀ ਮੈਂ ਤੁਹਾਡੇ ਕਹੇ ਤੋਂ ਹੈਪੀ ਸੀਡਰ ਖਰੀਦ ਲੈਣਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਂ ਖਰੀਦ ਵੀ ਲਊਂਗਾ, ਮੈਂ ਵਰਤੂੰਗਾ ਵੀ, ਬਿਲਕੁਲ ਵਰਤੂੰਗਾ ਜੀ। ਵੀ 1,50,000 ਰੁਪਏ ਦੀ ਮਸ਼ੀਨ ਹੈ, ਤੁਸੀਂ 50 ਪੈਸੇ ਦਿੰਦੇ ਹੋ, ਵੀ ਸਾਨੂੰ ਜਿਹੜਾ ਬਾਕੀ ਹੈਗਾ 78,000 ਰੁਪਏ ਤਾਂ ਮੈਂ ਕੋਲੋਂ ਲਾਉਣਾ, ਵੀ 78,000 ਤਾਂ ਮੇਰਾ ਇਹ ਲੱਗ ਗਿਆ। ਦੂਜੇ ਪਾਸੇ ਤੁਸੀਂ ਕਮਾਈ 'ਤੇ SMS ਲਵਾਤਾ 200 ਰੁਪਇਆ 250 ਰੁਪਇਆ ਉਹਨੇ ਰੇਟ ਵਧਾਤਾ, ਜਿਹੜਾ ਪਿਛਲੇ ਸਾਲ 1200 ਜਾਂ ਕਿ 1600-1800 ਲੱਗਦੀ ਲਾਉਂਦੇ ਨੇ ਕਮਾਈਨ ਵਾਲੇ, ਕਿਉਂਕਿ ਕਮਾਈਨ ਵਾਲੇ ਦਾ ਵੀ ਇਹ ਹੈ ਉਹ ਕਹਿੰਦਾ ਜੀ ਮੇਰੀ ਤੇਲ ਦੀ ਖਪਤ ਵੀ ਵੱਧ ਗਈ ਅਤੇ ਮੇਰੀ ਕਪੈਸਿਟੀ ਵੀ ਘੱਟ ਗਈ, ਜੇ ਮੈਂ ਦਿਹਾੜੀ 'ਚ 10 ਕਿੱਲੇ ਕਰਦਾ ਹੁਣ ਮੇਰੇ 8 ਕਿੱਲੇ ਹੁੰਦੇ ਨੇ, ਵੀ ਮੈਂ ਵੀ ਆਪਦਾ ਕਮਾਈ ਤਾਂ 19 ਲੱਖ ਦੀ ਹੈ ਉਹਦੀ, ਵੀ ਮੈਂ ਵੀ ਆਪਦਾ ਖਰਚਾ ਪੂਰਾ ਕਰਨਾ। ਸੋ ਜਿਹੜੀ ਕੋਸਟ ਜਿਹੜੀ ਇਹਦੀ ਵੱਧਦੀ ਹੈ, ਦੇਖੋ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਵੀ ਕਿਸਾਨ ਨੂੰ ਮਸ਼ੀਨਰੀ ਖਰੀਦਣ 'ਤੇ ਵੀ ਖਰਚ ਕਰਨਾ ਪੈਣਾ ਹੈ, ਕਿਸਾਨ ਨੂੰ ਉਹਨੂੰ ਚਲਾਉਣ 'ਤੇ ਵੀ ਵੱਧ ਖਰਚ ਕਰਨਾ ਪੈਣਾ, ਕਿਸਾਨ ਨੂੰ ਉਹਦੀ ਟੈਕਨੋਲੋਜੀ ਨੂੰ ਬਾਰੇ ਗਿਆਨ ਪ੍ਰਾਪਤ ਕਰਨ 'ਤੇ ਵੀ ਬਹੁਤਾ ਖਰਚ ਕਰਨਾ ਪੈਣਾ। ਅਤੇ ਉਹ ਕਿਸਾਨ ਇਹ ਚਾਹੁੰਦਾ ਵੀ ਮੇਰੀ ਥੋੜ੍ਹੀ ਬਹੁਤੀ ਭਰਪਾਈ ਕਰੋ, ਅੱਗ ਨਹੀਂ ਲਾਉਣੀ ਚਾਹੁੰਦਾ ਜੀ, ਪਰ ਉਹ ਕਹਿੰਦਾ ਮੇਰੀ ਕੋਈ ਮਦਦ ਤਾਂ ਕਰੋ ਯਾਰ, ਜਿਹੜਾ ਮੇਰਾ ਫਾਲਤੂ ਖਰਚਾ ਹੁੰਦਾ ਉਹਨਾਂ ਕੁ ਮੈਨੂੰ ਦਿਓ ਤਾਂ ਸਹੀ ਕੁਛ। ਤਾਂ 100 ਰੁਪਇਆ ਬੋਨਸ ਵੈਸੇ ਕੋਈ ਜ਼ਿਆਦਾ ਨਹੀਂ ਸੀ, ਜੇ ਕੇਂਦਰ ਸਰਕਾਰ 100 ਰੁਪਇਆ ਬੋਨਸ ਦੇ ਦਿੰਦੀ ਤਾਂ ਮੈਨੂੰ ਲੱਗਦਾ ਵੀ 60-70% ਓਕੇ। ਥੈਂਕ ਯੂ ਡਾਕਟਰ ਸਾਹਿਬ। ਸਿੰਘੜਾ ਜੀ, ਸਿੰਘੜਾ ਜਦੋਂ ਬਦਲਵੀਆਂ ਫਸਲਾਂ ਦੀ ਗੱਲ ਕਰਦੇ ਹਾਂ, ਘੱਟੋ ਘੱਟ ਜਿਹੜੀ ਹੈਗੀ ਕੀਮਤ ਦੀ ਗੱਲ ਕਰਦੇ ਹਾਂ, ਫਿਰ ਉਹਦੇ 'ਚ ਤਾਂ ਕੇਂਦਰ ਚਾਹੇ ਪੰਜਾਬ ਦਾ ਜਾਂ ਸਟੇਟ ਦੇ ਇੰਨਾ ਰੋਲ ਨਹੀਂ ਹੁੰਦਾ, ਬਹੁਤ ਵੱਡੀ ਭੂਮਿਕਾ ਤਾਂ ਫਿਰ ਕੇਂਦਰ 'ਤੇ ਆ ਕੇ ਖੜੀ ਹੋ ਜਾਂਦੀ ਹੈ, ਕਿਸਾਨ ਕੀ ਕਰ ਸਕਦਾ ਇਸ ਮਾਮਲੇ 'ਚ? ਨਹੀਂ ਨਹੀਂ, ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਜ਼ਿੰਮੇਵਾਰੀ ਤਾਂ ਸਰਕਾਰਾਂ ਨੂੰ ਲੈਣੀ ਪੈਣੀ ਹੈ। ਪਰ ਇਹ ਡਾਇਵਰਸੀਫਿਕੇਸ਼ਨ 'ਤੇ ਮੈਂ ਕੁਛ ਕਹਿਣਾ ਚਾਹੂੰਗਾ, ਕਿਉਂਕਿ ਬਹੁਤ ਵੱਡਾ ਮੁੱਦਾ ਹੈ।
सरकार नूं बनाउणी पैणी है, चाहे वह केंद्र सरकार बनावे पंजाब सरकार बनावे, उहदे विच जिहड़ा वित्ती सहायता है वह किन्नी केंद्र तों नहीं किन्नी पंजाब सरकार ने पाउणी है, इहदे बारे एक निर्धारित पॉलिसी जिहड़ी कि इनफोर्सेबल होवे ते उहनूं उह तां लिआउणी पैणी है ना, क्योंकि झोने तों इमीजिएटली बिल्कुल ही पासे होना तां पॉसीबल नहीं है, जिदां जो एडा वड्डा कंट्री है उहदी फूड दी रिक्वायरमेंट है, असल च भावें आमदन लई किसान करदा है कि इंश्योर्ड जिहड़ी इहच इनकम हैगी है, बट इह केंद्र सरकार दी वी लोड़ है, तां ही MSP ते खरीदे आ, नहीं तां कोई इदां कोई भला नहीं किसानां वास्ते कर रहा जां किदां। बाकी इह गल जरूर हैगी आ जिहड़े छोटे ते समांत किसान है उहनां नूं बेचारिआं नूं बचदा कुछ नहीं, उह होर पासे जाण दे समर्थ नहीं है ड्यू टू various reasons, ਜਾਂ ਉਹਨਾਂ ਕੋਲ ਉਨੀ ਉਹ ਟੈਕਨੀਕਲ ਜਾਂ ਪੈਸੇ ਫਾਈਨੈਂਸ਼ੀਅਲ ਫੈਸਿਲਿਟੀਜ਼ ਨਹੀਂ ਹੈਗੀਆਂ, ਉਹ ਇੱਥੋਂ ਹੋਰ ਪਾਸੇ ਜਾ ਹੀ ਨਹੀਂ ਸਕਦੇ। ਦੂਸਰੀ ਗੱਲ, ਡਾਇਵਰਸੀਫਿਕੇਸ਼ਨ 'ਚ ਬਾਸਮਤੀ ਵੀ ਆ ਜਾਂਦੀ ਹੈ, ਬਾਸਮਤੀ ਦੀ ਪਰਾਲੀ ਦੀ ਫਿਰ ਪ੍ਰੋਬਲਮ ਆ, ਕਿਉਂਕਿ ਬਾਸਮਤੀ ਜਿਹੜੀ ਉਹਦੇ 'ਚ ਵੀ ਪਾਣੀ ਦੀ ਘੱਟ ਲੋੜ ਪੈਂਦੀ ਹੈ, ਸੋ ਉਹ ਵੀ ਡਾਇਵਰਸੀਫਿਕੇਸ਼ਨ ਵੀ ਫੁੱਲ ਪੂਰਾ ਹੱਲ ਨਹੀਂ ਹੈਗਾ। ਉਹਦੇ 'ਚ ਇਹ ਆ ਵੀ ਜਿਹੜੀ ਵੀ ਪੋਲਿਸੀ ਬਣੇਗੀ ਉਹਦੇ ਵਿੱਚ ਰਿਸੋਰਸ ਜਿਹੜੇ ਇੱਧਰਲੇ ਪਾਸੇ ਘੱਟ ਯੂਜ਼ ਹੋਣਗੇ। ਪਰ ਨਾਲ ਹੀ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਡਾਇਵਰਸੀਫਿਕੇਸ਼ਨ ਦੀ ਪਿਛਲੇ 15 ਸਾਲ ਤੋਂ ਗੱਲ ਚੱਲ ਰਹੀ ਹੈ, ਜਦੋਂ ਪਹਿਲਾਂ ਕਾਂਗਰਸ ਸਰਕਾਰ ਸੀਗੀ 2002 ਤੋਂ 2007 ਤੱਕ, ਉਦੋਂ ਡਾਇਵਰਸੀਫਿਕੇਸ਼ਨ ਦਾ ਕੰਮ ਚੱਲਿਆ ਸੀਗਾ, ਸ਼ੁਰੂ ਕੀਤਾ ਸੀ, ਕੇਂਦਰ ਸਰਕਾਰ ਤੋਂ ਵੀ ਕਾਫੀ ਫੰਡ ਆਏ ਸੀਗੇ, ਉਹਦੇ ਵਿੱਚ ਸਗੋਂ ਘਪਲੇਬਾਜ਼ੀਆਂ ਹੋਈਆਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ 10 ਸਾਲ ਰਹੀ ਆ, ਉਹਦੇ ਵਿੱਚ ਪਿਛਲੀਆਂ ਇਨਕੁਆਇਰੀਆਂ ਹੋਣ ਲੱਗ ਗਈਆਂ, ਫਿਰ ਨਵੇਂ ਸਿਰਿਓਂ ਡਾਇਵਰਸੀਫਿਕੇਸ਼ਨ ਦੀ ਗੱਲ ਕੀਤੀ ਗਈ, ਪਰ ਉਹ ਜਿਹੜਾ ਮੇਨ ਮੁੱਦਾ ਉਹਦੇ ਵੱਲ ਕੋਈ ਸਰਕਾਰ ਵੀ ਨਹੀਂ ਆਈ। ਜਿਹੜੀ ਖੇਤੀਬਾੜੀ ਦਾ ਕਿੱਤਾ ਆ, ਮੈਂ ਇੱਕ ਦੋ ਸੈਂਟੈਂਸ 'ਚ ਫਿਨਿਸ਼ ਕਰਨ ਦੀ ਕੋਸ਼ਿਸ਼ ਕਰੂੰਗਾ, ਖੇਤੀਬਾੜੀ ਦਾ ਕਿੱਤਾ ਜਿਹੜਾ ਮਾਰਕੀਟ ਡ੍ਰਿਵਨ ਕਿੱਤਾ ਆ, ਇਹਦੇ ਵਿੱਚ ਪ੍ਰੋਡਕਸ਼ਨ ਵੀ ਮਾਰਕੀਟਿੰਗ ਦਾ ਹਿੱਸਾ ਆ। ਪਹਿਲਾਂ ਤੁਸੀਂ ਇਹ ਸੋਚਣਾ ਆ, ਸਰਕਾਰਾਂ ਦੀ ਜ਼ਿੰਮੇਵਾਰੀ ਆ, ਕਿਸਾਨ ਨਹੀਂ ਆਪਣੀ ਕੀਮਤ ਆਪ ਤੈਅ ਕਰ ਸਕਦਾ, ਸਪੋਰਟ ਦੀ ਲੋੜ ਹੈ, ਸਰਕਾਰ ਨੇ ਤੈਅ ਕਰਨਾ ਹੈ ਵੀ ਇਹਦੀ ਕਿੰਨੀ ਕੀਮਤ ਦੇਣੀ ਹੈ ਕਿਸਾਨ ਨੂੰ, ਫਿਰ ਕਿਸਾਨ ਉਹਦੇ ਬੇਸ 'ਤੇ ਫੈਸਲਾ ਲਊਗਾ ਮੈਂ ਇਹ ਬੀਜਣੀ ਹੈ ਕਿ ਨਹੀਂ ਬੀਜਣੀ। ਜਿੱਦਾਂ ਇੰਦਰਪ੍ਰੀਤ ਜੀ ਹੋਣਾ ਨੇ ਪਹਿਲਾਂ ਦੱਸਿਆ 200 ਰੁਪਏ ਦਾ ਵਧਾਤਾ, ਮਾਰਕੀਟ 'ਚ ਐਂਟਰ ਹੀ ਨਹੀਂ ਹੋ ਰਹੀ ਸਰਕਾਰ, ਸੋ ਡਾਇਵਰਸੀਫਿਕੇਸ਼ਨ ਇਜ਼ ਟੋਟਲ ਫੇਲਿਓਰ। ਥੈਂਕ ਯੂ। ਦੂਸਰੇ ਪਾਸੇ ਪੈਡੀ ਨੂੰ ਸੰਭਾਲਣ ਲਈ ਕਿਸਾਨਾਂ ਦੀ ਸਹਾਇਤਾ ਕਰਨ ਵਿੱਚ ਵੀ ਸਰਕਾਰ ਨੇ ਕੋਈ ਬਹੁਤਾ ਯੋਗਦਾਨ ਨਹੀਂ ਪਾਇਆ, ਧੱਕਾ ਹੀ ਕਰ ਰਹੇ ਆ। ਓਕੇ ਸਿੰਘੜਾ ਸਾਹਿਬ, ਥੈਂਕ ਯੂ, ਤੁਹਾਡਾ ਵਿਊ ਪੁਆਇੰਟ ਆ ਗਿਆ। ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਕਿਸਾਨੀ ਦੇ ਇਸ ਅਹਿਮ ਮੁੱਦੇ 'ਤੇ ਆਪਾਂ ਆ ਰਹੇ ਹਾਂ ਵਾਪਸ। ਨਜ਼ਰੀਆ ਦੀ ਡਿਬੇਟ, ਦਰਸ਼ਕਾਂ ਦਾ ਸਵਾਗਤ। ਇਹਦੇ ਵੀ ਜਿੱਦਾਂ ਬ੍ਰੇਕ ਤੋਂ ਪਹਿਲਾਂ ਸੰਗੜਾ ਜੀ ਨੇ ਇਸ ਮੁੱਦੇ ਨੂੰ ਵਾਧਿਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਫਸਲੀ ਵਿਭਿੰਨਤਾ ਦੀ ਅਤੇ ਮਾਰਕੀਟਿੰਗ, ਦੋਨਾਂ ਦਾ ਵੀ ਆਪਸ 'ਚ ਬੜਾ ਨੇੜਲਾ ਰਿਸ਼ਤਾ, ਜਦੋਂ ਇਹਨਾਂ ਦਾ ਕੋਈ ਆਪਸ ਕੰਬੀਨੇਸ਼ਨ ਨਹੀਂ ਬਣਦਾ ਜਾਂ ਰਿਐਲਿਟੀ ਤੋਂ ਦੂਰ ਜਾਂਦੇ ਤਾਂ ਇਸ ਕਰਕੇ ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਜਾਂਦਾ। ਨਹੀਂ, ਮੈਂ ਉਸ 'ਚ ਨਹੀਂ ਹੈ, ਠੀਕ ਹੈ, ਡਾਕਟਰ ਸਾਹਿਬ ਦੀ ਗੱਲ ਵੀ ਉਹ ਠੀਕ ਹੈ ਕਿ ਸਾਨੂੰ ਫੂਡ ਸਿਕਿਉਰਿਟੀ ਤਾਂ ਕੰਟਰੀ ਦੀ ਰੱਖਣੀ ਪਈ, ਪਰ ਮੈਂ ਕਹਿ ਰਿਹਾ ਵੀ ਜਿਹੜੀ ਸਟੇਟ ਰੱਖ ਰਹੀ ਹੈ ਤਾਂ ਉਹਨੂੰ ਦੇ ਕੀ ਰਹੇ ਹੋ? ਫਿਰ ਅਗਰ ਜਿਹਨੂੰ ਕੋਈ ਦੇ ਨਹੀਂ ਰਹੇ ਤਾਂ ਫਿਰ ਉਹਦੀ ਜ਼ਿੰਮੇਵਾਰੀ ਕੀ ਹੈ ਕਿ ਉਹ ਕੰਟਰੀ ਦੀ ਫੂਡ ਸਿਕਿਉਰਿਟੀ ਸੰਭਾਲੇ? ਨੰਬਰ 2, ਅਸੀਂ ਲਗਾਤਾਰ ਹੁਣ ਪਿਛਲੇ ਉਸ 'ਚ ਚੱਲੀ ਜਾ ਰਿਹਾ ਕਿ ਸਾਡਾ ਰੁਪਈਆ ਵੀ ਡਿੱਗੀ ਜਾ ਰਿਹਾ ਹੈ ਡੇ ਬਾਈ ਡੇ, ਸਾਡੇ ਇੰਪੋਰਟ ਕਿਉਂਕਿ ਵਧੀ ਜਾ ਰਿਹਾ ਲਗਾਤਾਰ। ਅਸੀਂ 65 ਤੋਂ 70 ਹਜ਼ਾਰ ਕਰੋੜ ਦੀਆਂ ਦਾਲਾਂ ਅਤੇ ਓਇਲ, ਜਿਹੜੇ ਐਡੀਬਲ ਓਇਲ ਹੈ ਉਹ ਅਸੀਂ ਇੰਪੋਰਟ ਕਰ ਰਹੇ ਹਾਂ। ਬਿਲਕੁਲ, ਮੈਂ ਜਸਟ ਇਹ ਕਹਿਣਾ ਚਾਹੁੰਦਾ ਕਿ ਕੀ ਇਹ ਪੰਜਾਬ 'ਚ ਨਹੀਂ ਹੋ ਸਕਦੀਆਂ ਜਾਂ ਕੰਟਰੀ 'ਚ ਨਹੀਂ ਹੋ ਸਕਦੀਆਂ? ਇਹ ਜੇ ਹੋ ਸਕਦੀਆਂ ਨੇ, ਥੋੜ੍ਹਾ ਜਿਹਾ ਜ਼ੋਨਿੰਗ ਦੀ ਕਿ ਵੀ ਆਹ ਏਰੀਆ 'ਚ ਆਹ ਫਸਲ ਬੀਜੀ ਜਾਣੀ ਚਾਹੀਦੀ। ਮੈਂ ਇਹ ਕਹਿ ਰਿਹਾ ਵੀ ਜਿੱਥੇ ਸਾਡਾ ਅੱਜ ਪੰਜਾਬ 'ਚ 141 ਬਲੋਕ ਨੇ, 107 ਬਲੋਕ ਸਾਡੇ ਡਾਰਕ ਜ਼ੋਨ 'ਚ ਨੇ, ਕੁਛ ਇਹੋ ਜਿਹੇ ਜਿਹੜੇ 15-20 ਤਾਂ ਇਹੋ ਜਿਹੇ ਹੋ ਗਏ ਜਿਹੜੇ ਕ੍ਰਿਟੀਕਲ ਡਾਰਕ ਜ਼ੋਨ 'ਚ ਚਲੇ ਗਏ। ਐਟਲੀਸਟ ਅਸੀਂ ਉਹ ਕ੍ਰਿਟੀਕਲ ਡਾਰਕ ਜ਼ੋਨ ਚੁਣ ਲਈਏ ਵੀ ਯਾਰ ਇੱਥੇ ਤਾਂ ਪਾਣੀ ਹੁਣ ਬਹੁਤ ਉਹ ਡੂੰਘਾ ਚਲਾ ਗਿਆ ਵੀ ਇੱਥੇ ਤਾਂ ਹੁਣ ਅਸੀਂ ਜੀਰੀ ਨਹੀਂ ਲਾਣ ਦੇਣੀ। ਹਾਂ, ਜਿੰਨਾ ਜੀਰੀ ਦਾ ਰੇਟ ਹੈ ਅਸੀਂ ਉਹਦੇ ਬਰਾਬਰ ਦਾ ਇਸ ਝੋਤੇ ਤੱਕ ਉਹਦੇ ਲਈ ਪਲਾਨ ਜਾਂ ਪੋਲਿਸੀ ਅਸੀਂ ਉਹਦੇ ਵੱਲ ਵੱਧ ਸਕਦੇ ਹਾਂ ਕਿ ਨਹੀਂ ਵੱਧ ਸਕਦੇ? ਮੇਰਾ ਸਵਾਲ ਸਿਰਫ ਇੰਨਾ ਕੀ ਹੈ, ਚਾਹੇ ਉਹ ਜੇ ਉੱਥੇ ਬਿਜਲੀ ਨਹੀਂ ਦੇਣੀ ਤਾਂ ਬਿਜਲੀ ਜਿਹੜੀ ਸਬਸਿਡੀ ਉਹ ਬਚਾਉਣਗੇ ਉਸ 'ਚੋਂ ਪੈਸਾ ਦਿਓ, ਸਟੇਟ ਹਾਊਸ 'ਚੋਂ ਪੈਸਾ ਦੇਵੇ, ਸੈਂਟਰ ਗੌਰਮੈਂਟ ਪਰਾਲੀ ਦਾ ਉਹ ਖਰਚਾ ਨਹੀਂ ਹੋਏਗਾ ਤਾਂ ਉਹ ਪਰਾਲੀ ਵਾਲੇ ਦਾ ਪੈਸਾ ਦੇਵੇ, ਕੁਛ ਤਾਂ ਦਿਓ ਔਰ ਉਹਦਾ ਕਿਸਾਨ ਦਾ ਘਰ ਪੂਰਾ ਕਰ ਦਿਓ। ਠੀਕ ਹੈ ਇਹ ਗੱਲ ਕਿ ਛੋਟਾ ਕਿਸਾਨ ਤਾਂ ਨਹੀਂ ਜਾ ਪਾਏਗਾ, ਪਰ ਜੇ ਤੁਸੀਂ ਉਹਦਾ ਘਰ ਹੀ ਪੂਰਾ ਕਰ ਦਿਓ, ਪਰਾਲੀ ਦੇ ਬਰਾਬਰ ਦੀ ਉਹਨੂੰ ਇਨਕਮ ਕਰ ਦਿਓ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਉਹਦੇ ਲਈ ਚੇਂਜ ਕਰਨਾ ਵੀ ਕੋਈ ਔਖਾ ਨਹੀਂ ਹੈ। ਔਰ ਮਾਰਕਫੈਡ ਵਰਗੀ ਏਜੰਸੀ ਹੈ ਸਾਡੇ ਕੋਲ ਜਿਹੜੀ ਇਹ, ਜਾਂ ਪਨਸਬ ਵਰਗੀਆਂ ਏਜੰਸੀਆਂ ਸਾਡੇ ਕੋਲ ਹੈਗੀਆਂ ਨੇ ਜਿਹੜੀਆਂ ਮਤਲਬ ਆਹ ਸੰਭਾਲ ਸਕਦੀਆਂ ਨੇ ਔਰ ਕਰਦੀਆਂ ਰਹੀਆਂ ਨੇ ਇਹ ਕੰਮ, ਪਰ ਹੁਣ ਉਹ ਸਾਰੀਆਂ ਏਜੰਸੀਆਂ ਨੂੰ ਝੋਨਾ 'ਤੇ ਇਹੀ ਖਰੀਦਣ 'ਤੇ ਲਾਇਆ ਪਿਆ, ਉਹਨਾਂ ਦੇ ਜਿਹੜੇ ਘਾਟੇ ਨੇ ਉਹ ਵੱਖਰੇ ਨੇ। 1500 ਕਰੋੜ ਰੁਪਏ ਤਾਂ ਹਰ ਸਾਲ ਝੋਨਾ ਖਰੀਦਣ ਨੂੰ ਹੀ ਘਾਟਾ ਪੈ ਰਿਹਾ,
जिम्मेवारी बनती है कि किसान ही जिहड़ा है इस बारे जानते नहीं कि आह फसलां बीजियां जा सकदियां नहीं। देखो चलना तो दोनों समान तौर पर ही पेगा ना कि कुछ जिम्मेवारियां मेरिया ने कुछ तुहाडियां ने। डॉक्टर साहब ने ठीक किया कि भाई वह जो अग लगाया गया तो पहला नुकसान तो मैं नहीं होगा पर उदा भी तो हेल्थ का खर्चा फिर वादा ही है ना वो कड़ा घट रहा है वो तुम किसी भी पिंड चले जाओ तो इन्नी बीमारी ग्रस्त लोग मिलने जबकि आप कहते यार शहर च तो बहुत पोल्यूशन है पिंड ठीक है बीमारी का अहम मुद्दा मैं इस मुद्दे से वक्त तौर पर गल करूंगा। वह जानकारी की घाट नहीं है सिद्धू साहब जानकारी तो किसान उदों ही हो गई जो सरकार ने जिहड़ा फरमान जारी करता कि असीं मुकदमे दर्ज करांगे हाँ जी किसान की मजबूरी है यह तुसीं देखो जो साधन ही नहीं होणगे तां कित्थों उह तुसीं समांत किसान जिहड़े छोटे किसान है ईवन दरम्याने किसान भी खेतीबाड़ी की इन टोटल इनकम बड़ी घट गई है जिहड़ा भी कम हुंदा है उहदे विच इनपुट ही इनपुट आ पानी थले जा रहा किसी दुबारा बोर करवाउणा पै जांदा किसी होर है किसान सुसाइड कर रहा है इस वेले पंजाब हुण तो ही नहीं शुरू होया पिछले 18 साल तो यह वर्तारा चल रहा है यस जो कैप्टन साहब की सरकार से पहला उदों तो ही यह ज़्यादा वाधा ही डे बाय डे वाधा ही जा रहा किसानी पहले ही संकट च है नाले मैं एक जरूर गल कहनी चाहना हाँ किसानी इंडिपेंडेंटली कित भी नहीं चलती किसानी जी सरकारी सहायता की लोड़ होंगी है मोनिटरी रूप में इकोनोमिस्ट जोड़े इस गल की डिस्कशन करते हैं इनपुट सबसिडी और प्राइस सपोर्ट और कंबीनेशन ऑफ द टू जिहड़ियां इनपुट्स आ उहदे ते भी सरकार नूं सबसिडी देनी चाहीदी है। सिंगड़े जी तो सबसिडी की गल करदे बड़ा इंपोर्टेंट मुद्दे ते तुसीं गल कीती है टिप्पणी कर रहे हो वह भी एक पिछलियां सरकारां लगातार दावा करदे हैं कि असीं फार्मर नूं जिद्दां इंद्रप्रीत उन्होंने कहा कि बिजली सबसिडी के तौर पर करोड़ों रुपए अरबों रुपया हूँ तक वो कहते असीं किसान के खाते च पा चुके हैं टोटल जोड़ के करोड़ों रुपये बनता है बट उदा जी परसेंटेज सबसिडी की आ पंजाब के फार्मर ज इंडिया के भी जी फार्मर वर्ल्ड की निस्बत हूँ अपना जी वर्ल्ड है एक पिंड की तौर पर जाने जाता है बाहरले फार्मर कंपीट हों सारा कुछ ईवन डिवेल्पड कंट्रीज़ ने जोड़े जापान वर्गे भी ज अमेरिका वर्गे भी बड़े बड़े कंट्री भी जोड़े है उत्थे 70% तक सबसिडी है सिद्धू साहब सबसिडी तो बिना देखो आप हम उस टॉपिक पे डिस्कशन नहीं है आज नहीं तो सबसिडी तो बिना खेती की सर्वाइवल ही मुश्किल है भावें डॉक्टर बलविंदर सिंह जी बहुत इंटेलीजेंट बंदे ने इन्होंने एग्रीकल्चर डिपार्टमेंट उदो संभालिया सीगा जदों एग्रीकल्चर डिपार्टमेंट की सब तो वध बदनामी सी जिहड़ा भी डायरेक्टर बन जांदा सी फस जांदा सी जदों यह बन गया तो असीं डरदे सीगे इंटेलीजेंट बंदे आ ईमानदार बंदे आ सिंगड़ा जी इन्होंने उहनूं संभालिया हुण कमिश्नर दे तौर ते संभाल रहे आ सिंगड़ा जी बहस दा मुद्दा नहीं है ना ही मैनूं टिप्पणी करना पैंदा जी सिद्धू छड गए मैं पॉलिटिशियन से गल लैके आना चाहना हाँ भी चंगे अफसर हर जगह है चंगे टेक्नोक्रेट्स है बट जी सियासी जी गल हैगी है सियासत च बैठे जो लोग ने हुक्मरान ने उन्होंने वो फार्मर निचोड़ के डिवेलपमेंट करना चाहते जिदा आप मुद्दे से गल करते हैं सवाल है जो सबसिडी इंद्रप्रीत उन्होंने जो इशू उठाया है कि जोड़ा पैडी हैगा इस संकट चो निकल के लिए कुछ सबसिडिया का बदल लभ के जिदा इन्होंने कहा कि दालों वाले पास गल तोरी जाए पहले भी पंजाब के बड़े तजर्बे रहे हैं लोगों ने गन्ना बीजा लोगों ने फल लाए बाग लाए बाद पुटने पे यहोजी फसली विभिन्नता तिदा आखिर किसान मूँह दिखा के मुड़ के फिर इस मुद्दे आना पे देखो गल ये है भी हौली हौली रकबा का झोने थले कडू घटूगा तो किसान झोना छड़ना पैना उन्होंने झोने छड़न वास्ते केंद्र सरकार बड़ी होर तरह की सोच चल रही है जी कि मैं लगता है समाज लई बहुत उसारू नहीं है किसानी लई खास करके उसारू नहीं है कई बार तो यही लगता भी किसान साढ़े देश की प्लैनिंग दे एजेंडे ते नहीं है किसान जिवें जगतार जी ने कहा सारी दुनिया के खेती जिहड़ी है वह सबसिडिया के सहारे चलती है और ये सानू आने वाले समय इन परपेचुटी किसान सपोर्ट करना ही पड़ा क्योंकि गुजारा नहीं है वो बिना गुजारा नहीं है जी पर नाल दी नाल असी वो काम भी करना है भी असी ये नहीं चाहते भी किसानों असी सपोर्ट तो करिए पर नाल वातावरण देखो साड़ी एक होर भी नैतिक जिम्मेवारी है कि जिहा जिहा मैं कहना भी जिहा जिहा वातावरण
ਜਦੋਂ ਮੈਂ ਬੱਚਾ ਸੀ ਮੇਰੇ ਪੇਰੈਂਟਸ ਨੇ ਮੇਰੇ ਗ੍ਰੈਂਡ ਪੇਰੈਂਟਸ ਨੇ ਮੈਨੂੰ ਦਿੱਤਾ ਸੀ ਤਾਂ ਮੇਰੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਅਗਲੇ ਬੱਚਿਆਂ ਨੂੰ ਜੇ ਉਦੋਂ ਚੰਗਾ ਨਹੀਂ ਛੱਡ ਸਕਦਾ ਤਾਂ ਘੱਟੋ ਘੱਟ ਉਹੋ ਜਿਹਾ ਤਾਂ ਛੱਡ ਕੇ ਜਾਵਾਂ। ਪਰ ਇਹ ਜਿਹੜੇ ਕੰਮ ਅਸੀਂ ਕਰ ਰਹੇ ਹਾਂ ਅੱਗ ਲਾਉਣ ਵਾਲਾ ਹੋਰ ਜੇ ਉਹ ਭਾਵੇਂ ਮਜ਼ਬੂਰੀ ਵਸ ਕਰ ਰਹੇ ਹਾਂ ਇਹ ਕੰਮ ਚੰਗੇ ਨਹੀਂ, ਇਹਨਾਂ ਕੰਮਾਂ ਤੋਂ ਸਾਨੂੰ ਗ੍ਰੇਜ਼ ਕਰਨਾ ਚਾਹੀਦਾ। ਹਰ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਅਸੀਂ ਉਹ ਕਰੀਏ ਜੇ ਥੋੜ੍ਹਾ ਬਹੁਤ। ਦੇਖੋ ਸਰਕਾਰ ਨੇ ਕੋਸ਼ਿਸ਼ ਤਾਂ ਕੀਤੀ ਹੈ ਵੀ ਮਸ਼ੀਨਰੀ ਦਾ ਜਿਹੜੀ ਕੀਮਤ ਘਟਾਈਏ, ਮਸ਼ੀਨਰੀ ਦੀ ਅਵੇਲੇਬਿਲਟੀ ਵਧਾਈਏ। ਸੁਸਾਇਟੀਆਂ ਦੇ ਵਿੱਚ ਤਕਰੀਬਨ 3000 ਸੁਸਾਇਟੀਆਂ ਸਾਰੇ ਸੰਦ ਦਿੱਤੇ ਜਾ ਰਹੇ ਨੇ ਤਕਰੀਬਨ। ਅਜੇ ਵੀ ਬਹੁਤ ਵੱਡੀ ਸਮੱਸਿਆ, ਅਜੇ ਵੀ ਬਹੁਤ ਵੱਡੀ ਸਮੱਸਿਆ ਹੈ। ਸਮੱਸਿਆ ਮੈਂ ਤੁਹਾਨੂੰ ਇਹਦਾ ਨਹੀਂ ਕਹਿੰਦਾ, ਦੇਖੋ ਪਹਿਲੀ ਗੱਲ ਤਾਂ ਇਹ ਵੀ ਪ੍ਰੋਗਰਾਮ ਹੀ 2 ਸਾਲ ਦਾ ਹੈ, ਇਸ ਸਾਲ ਤਾਂ 100% ਘਟਾਉਣ ਲਈ ਤੁਹਾਨੂੰ ਕਹਿੰਦਾ ਹੀ ਨਹੀਂ ਕੋਈ ਹੈ। ਭਾਰਤ ਸਰਕਾਰ ਨੇ ਖੁਦ ਕਿਹਾ ਵੀ 2 ਸਾਲਾਂ ਦੇ ਵਿੱਚ ਅਸੀਂ ਅੱਗ ਲਾਉਣੀ ਬੰਦ ਕਰਨੀ ਹੈ ਅਤੇ 2 ਸਾਲਾਂ ਤੱਕ ਅਸੀਂ ਇੰਨੀ ਇਨਫਰਾਸਟ੍ਰਕਚਰ ਕ੍ਰੀਏਟ ਕਰ ਦਿਆਂਗੇ ਜਿਹੜੀ ਕਿ ਜਿਹਦੇ ਨਾਲ ਕਿ ਇਹ ਸਾਰੇ ਏਰੀਏ ਦੇ ਵਿੱਚ ਪਰਾਲੀ ਜਿਹੜੀ ਹੈ ਉਹ ਸੰਭਾਲੀ ਜਾ ਸਕੇਗੀ। ਸੋ ਪਹਿਲੀ ਗੱਲ ਤਾਂ ਇਹ ਵੀ ਇਹ ਕਹਿਣਾ ਵੀ ਕਿਸਾਨ ਤੋਂ ਤਵੱਕੋ ਕਰਨੀ ਵੀ ਹੁਣੇ ਹੀ ਸਾਰਾ ਕੁਝ ਬੰਦ ਹੋ ਜੂਗਾ, ਹੋ ਸਕਦਾ ਐਤਕੀ ਬੰਦ ਨਾ ਹੋਵੇ, ਕਿਤੇ ਨਾ ਕਿਤੇ ਮਾੜਾ ਮੋਟਾ ਇਹ ਜਿਹਾ ਕੰਮ ਚੱਲਦਾ ਰਹੂਗਾ। ਜਿਹੜੀ ਐਫਰਟ ਹੈ ਦੇਖੋ ਇਸ ਪਾਸੇ ਨੂੰ ਹਰ ਕਿਸਾਨ ਨੂੰ ਕਰਨੀ ਚਾਹੀਦੀ ਹੈ। ਡਾਕਟਰ ਸਾਹਿਬ ਜੇ ਸੰਦ ਉਹਨੂੰ ਅਵੇਲੇਬਲ ਨੇ, ਚਲ ਜੇ ਮਾੜਾ ਮੋਟਾ ਹਰਜਾ ਮਰਜਾ ਝੱਲ ਕੇ ਵੀ ਉਹਨੂੰ ਉਹ ਪਰਾਲੀ ਬਿਨਾਂ ਅੱਗ ਲਾਏ ਤੋਂ ਸੰਭਾਲਦਾ ਹੈ ਤਾਂ ਉਹ ਸਮਾਜ ਦੇ ਦੇਸ਼ ਦੇ ਬਿਹਤਰ ਭਵਿੱਖ ਲਈ ਦੇ ਵਿੱਚ ਯੋਗਦਾਨ ਪਾ ਰਿਹਾ ਹੈ ਤੇ ਨਾਲ ਦੀ ਨਾਲ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਬਿਹਤਰ ਭਵਿੱਖ ਲਈ ਵੀ ਯੋਗਦਾਨ ਪਾ ਰਿਹਾ ਹੈ। ਬਿਲਕੁਲ ਵਾਜੇ, ਪਰ ਮੈਂ ਕਿਸਾਨ ਦੀ ਜਿਹੜੀ ਗੱਲ ਕਰ ਰਿਹਾ ਉਹਦੇ 'ਚ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਐਡਮਿਨਿਸਟ੍ਰੇਸ਼ਨ ਵੱਲੋਂ ਜ਼ਿਲ੍ਹਾ ਪੱਧਰ 'ਤੇ ਹੇਠਲੇ ਪੱਧਰ 'ਤੇ ਕਿਸਾਨਾਂ ਨੂੰ ਜੇ ਕਿਤੇ ਅੱਗ ਕੋਈ ਲਗਾਉਂਦਾ ਜਾਂ ਸਮੱਸਿਆ ਜੋ ਕਰਦਾ ਨੋਟਿਸ ਦਿੱਤੇ ਜਾ ਰਹੇ ਆ, ਧਮਕਾਇਆ ਜਾ ਰਿਹਾ, ਉਹ ਤਰੀਕਾ ਵੀ ਤਾਂ ਠੀਕ ਨਹੀਂ ਨਾ। ਕਿਸਾਨ ਨੂੰ ਸੁਝਾਅ ਜਾ ਕੇ ਜਾਂ ਉਹਨਾਂ ਦੀ ਮਦਦ 'ਚ ਲੈ ਕੇ ਆਉਣਾ ਚਾਹੀਦਾ, ਨਾ ਕਿ ਦਬਕਾ ਮਾਰ ਕੇ ਸਰਕਾਰ ਲੈ ਕੇ ਆਉਣਾ। ਦੇਖੋ ਇਸ ਵੇਲੇ ਜਿਹੜੀ ਪੋਲਿਸੀ ਚੱਲ ਰਹੀ ਹੈ ਦੋਨੇ ਕੰਮ ਚੱਲ ਰਹੇ ਨੇ, ਮਾੜੀ ਮੋਟੀ ਸਖਤੀ ਵੀ ਚੱਲ ਰਹੀ ਹੈ ਪਰ ਨਾਲ ਨਾਲ ਪ੍ਰੇਰਣਾ ਵੀ ਚੱਲ ਰਹੀ ਹੈ। ਅਸੀਂ ਤਕਰੀਬਨ 19 ਕਰੋੜ ਰੁਪਇਆ ਜਿਹੜਾ ਹੈ ਅਸੀਂ ਖਰਚ ਰਹੇ ਹਾਂ, ਤਕਰੀਬਨ 6000 ਪਿੰਡਾਂ ਦੇ ਵਿੱਚ ਅਸੀਂ ਇੱਕ ਇੱਕ ਬੰਦਾ ਲਾ ਤਾ ਜਿਹੜਾ ਉੱਥੇ ਕਿਸਾਨਾਂ ਨਾਲ ਡਾਇਲੋਗ ਚਲਾ ਰਿਹਾ, ਭਾਈ ਨਾ ਲਾਓ ਅੱਗੇ ਇਹਨੂੰ ਸਾਹਮਣੋਂ ਕਿਵੇਂ ਸਾਹਮਣੇ ਸੰਦ ਕਿੱਥੋਂ ਮਿਲਣਗੇ, ਸਬਸਿਡੀ ਦੇ ਮਿਲਣਗੇ ਤਾਂ ਕੀ ਮਿਲਣਗੇ, ਕਿਰਾਏ 'ਤੇ ਮਿਲਣਗੇ ਤਾਂ ਕਿਵੇਂ ਮਿਲਣਗੇ। ਸੋ ਇਹ ਨਹੀਂ ਗੱਲ, ਸਰਕਾਰ ਦਾ ਤਾਂ ਬਹੁਤ ਪੱਖੀ ਜਿਹੜਾ ਹੈ ਕੋਸ਼ਿਸ਼ਾਂ ਜਾਰੀ ਨੇ ਇਹਨਾਂ ਕੋਸ਼ਿਸ਼ਾਂ ਦਾ। ਮੈਨੂੰ ਇਹ ਵੀ ਉਮੀਦ ਹੈ ਵੀ ਜ਼ਰੂਰ ਕਿਸਾਨ ਚੰਗਾ ਹੰਗਾਰਾ ਭਰਨਗੇ, ਅੱਗੇ ਨਾਲੋਂ ਫਰਕ ਜ਼ਰੂਰ ਪਏਗਾ, ਨਾਂ ਵਾਲੀ ਗੱਲ ਨਹੀਂ ਹੈ। ਦੇਖੋ ਜਿਵੇਂ ਪਹਿਲਾਂ ਇੰਦਰਪ੍ਰੀਤ ਜੀ ਨੇ ਕਿਹਾ ਸੀ ਵੀ ਕਿਸਾਨ ਸਾਡਾ ਇੰਨਾ ਉਹਨੇ ਉਹ ਜਿਹੜੀ ਚੰਗੀ ਚੀਜ਼ ਆ ਉਹਨੂੰ ਅਪਣਾਉਂਦਾ ਹੈ। ਅਸੀਂ ਕਹਿੰਦੇ ਹਾਂ ਵੀ ਕਿਸਾਨ ਇਮਾਨਦਾਰੀ, ਮੈਂ ਕਹਿੰਦਾ ਕਿੰਨੀਆਂ ਮੇਰੀ ਜ਼ਿੰਦਗੀ 'ਚ 14-15 ਸਾਲ ਜਦੋਂ ਤੋਂ ਮੈਂ ਡਾਕਟਰ ਬਣਿਆ ਕਿੰਨੀਆਂ ਗੱਲਾਂ ਨੇ ਅਸੀਂ ਕਿਸਾਨ ਨੂੰ ਕਿਹਾ ਵੀ ਤੂੰ ਲੈਵਲਿੰਗ ਕਰ, ਤੇਰੇ ਬੱਚਤ ਹੋਊਗੀ, ਪੰਜਾਬ 'ਚ ਲੇਜ਼ਰ ਲੈਵਲਿੰਗ ਕਿੰਨੀ ਚੰਗੀ ਤਰ੍ਹਾਂ ਹੋਈ ਹੈ। ਮਤਲਬ ਕਿਸਾਨ ਇਹੀ ਗੱਲ ਨਹੀਂ, ਕਿਸਾਨ ਮੰਨਦੇ ਕਿਸਾਨ ਨੂੰ ਅਸੀਂ ਕਿਹਾ ਵੀ ਤੂੰ ਝੋਨੇ ਦੇ ਵਿੱਚ DAP ਨਾ ਪਾ, ਉਹਨੇ ਪਾਉਣੀ ਹੌਲੀ ਹੌਲੀ ਛੱਡਤੀ ਹੈ, ਸਾਡੀ DAP ਦੀ ਕੰਜਮਪਸ਼ਨ ਜਿਹੜੀ 10% ਘੱਟ ਗਈ ਹੈ। ਅਸੀਂ ਹੁਣ ਕਿਸਾਨ ਨੂੰ ਕਹਿ ਰਹੇ ਹਾਂ ਵੀ ਯੂਰੀਆ ਵੀ ਤੂੰ ਦੇਖ ਕੇ ਪਾ, ਸੋਇਲ ਟੈਸਟ ਦੇ, ਕਿਸਾਨ ਸਾਨੂੰ ਉਹ ਵੀ ਰਿਸਪੋਂਸ ਦੇ ਰਿਹਾ, ਸਾਡੀ ਯੂਰੀਆ ਦੀ ਖਪਤ ਵੀ ਘੱਟ ਰਹੀ ਹੈ। ਮਤਲਬ ਇਹ ਨਹੀਂ ਹੈ ਕਿ ਕਿਸਾਨ ਇਸ ਗੱਲ ਨੂੰ ਸਮਝਦਾ ਨਹੀਂ, ਸੁਣਦਾ ਨਹੀਂ, ਜਾਂ ਕਿਸਾਨ ਸਾਡੀ ਗੱਲ ਮੰਨਦਾ ਨਹੀਂ ਜੀ, ਪਰ ਉਹਦੇ ਉਸ ਗੱਲ ਦੇ ਵਿੱਚ ਇੱਕ ਸੈਂਸ ਹੋਣੀ ਚਾਹੀਦੀ ਹੈ। ਦੂਜਾ ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਸਖਤੀ ਨਾਲੋਂ ਪ੍ਰੇਰਣਾ ਦੇ ਉੱਤੇ ਜ਼ਿਆਦਾ ਜ਼ੋਰ ਹੋਣਾ ਚਾਹੀਦਾ। ਡਾਕਟਰ ਸਾਹਿਬ ਇੱਕ ਛੋਟਾ ਸਵਾਲ ਇਹ ਵੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਜਿੱਦਾਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ, ਹਾਂਜੀ, ਕੀ ਉਹਦੇ 'ਚ ਦਾਲਾਂ ਦੀ ਗੱਲ ਆ ਜਾਂ ਦੂਜੇ ਜਿਹੜੇ ਇੱਦਾਂ ਦੀਆਂ ਫਸਲਾਂ ਜਿਹੜੀਆਂ ਉਹਦੇ 'ਚ ਸਬਸਿਡੀ ਜਾਂ ਥੋੜ੍ਹਾ ਜਿਹਾ ਕਿਸਾਨ ਨੂੰ ਕਨਸੈਸ਼ਨ ਦੇ ਕੇ ਰਹਿਤਾਂ ਦੇ ਕੇ ਉਸ ਵੱਲ ਪ੍ਰੇਰਿਆ ਜਾ ਸਕਦਾ? ਉਸ ਵੱਲ ਪ੍ਰੇਰਿਆ ਬਿਲਕੁਲ ਬਿਲਕੁਲ ਉਸ ਵੱਲ ਪ੍ਰੇਰਿਆ ਜਾ ਸਕਦਾ। ਇਹਦੇ ਲਈ ਥੋੜ੍ਹੀ ਜਿਹੀ ਨਾ ਕਿਉਂਕਿ ਕੀ ਹੈ ਕਿ ਨੈਸ਼ਨਲ ਲੈਵਲ ਦੇ ਉੱਤੇ ਕੌਮੀ ਪੱਧਰ ਦੇ ਉੱਤੇ ਸਾਡੇ ਜਿਹੜੀ ਪਲੈਨਿੰਗ ਦੀ ਥੋੜ੍ਹੀ ਜਿਹੀ ਘਾਟ ਹੈ, ਕਿਉਂਕਿ ਖੇਤੀਬਾੜੀ ਜਿਹੜਾ ਹੈ ਉਹ ਸਟੇਟ ਸਬਜੈਕਟ ਹੈ। ਜਦਕਿ ਚਾਹੀਦਾ ਤਾਂ ਇਹ ਵੀ ਜੇ ਅਸੀਂ ਝੋਨੇ ਥੱਲਿਓਂ ਰਕਬਾ ਕੱਢਣਾ, ਝੋਨੇ ਦੇ ਵਿੱਚ ਸਾਡੀ ਐਵਰੇਜ ਸਟੇਟ ਦੀ ਜਿਹੜੀ ਪ੍ਰੋਡਕਸ਼ਨ ਹੈ 24 ਕੁਇੰਟਲ ਹੈ, 1700 ਰੁਪਈਆ ਜਾਂ 1750 ਰੁਪਈਏ 1770 ਰੁਪਈਏ ਝੋਨੇ ਦਾ ਰੇਟ ਹੈ ਵੀ 24/7 168 ਅਤੇ 24-40 ਹਜ਼ਾਰ ਦਾ ਝੋਨਾ ਹੁੰਦਾ। ਜੇ ਉਹਦੀ 4 ਕੁਇੰਟਲ ਹੁੰਦੀ ਹੈ ਆਪਣੀ ਉਹ ਪੈਦਾਵਾਰ, ਦਾਲਾਂ ਦੀ ਪੈਦਾਵਾਰ ਉਹਦੀ ਕਿੱਲੇ ਦੀ, ਅਤੇ ਜੇ ਅਸੀਂ ਪ੍ਰਾਈਸ 4500 ਰੱਖੀ ਹੈ ਤਾਂ 4500 ਦਾ ਹੋ ਗਿਆ, 10000 ਉਹਨੂੰ ਡਾਇਰੈਕਟ ਸਬਸਿਡੀ ਦੇ ਦਿਓ, ਉਹਦੇ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਕਰ ਦਿਓ, ਤਾਂ ਕਿ ਉਹਨੂੰ ਐਂ ਨਾ ਲੱਗੇ ਵੀ ਮੈਂ ਝੋਨੇ ਤੋਂ ਸ਼ਿਫਟ ਕਰ ਲਿਆ ਅਤੇ ਮੈਨੂੰ ਕੁਛ ਹੋਇਆ ਨਹੀਂ। ਸਟੇਟ ਗੌਰਮੈਂਟ ਨੂੰ ਵੀ ਫਾਇਦਾ ਹੈ, ਸਟੇਟ ਗੌਰਮੈਂਟ ਨੂੰ ਫਾਇਦਾ ਇਹ ਹੋ ਜੂਗਾ ਕਿ ਉਹਦੀ ਬਿਜਲੀ ਬਚੂਗੀ, ਸੂਬੇ ਨੂੰ ਇਹ ਫਾਇਦਾ ਵੀ ਉਹਦਾ ਪਾਣੀ ਬਚੂਗਾ, ਅਤੇ ਕੇਂਦਰ ਸਰਕਾਰ ਨੂੰ ਇਹ ਫਾਇਦਾ ਵੀ ਉਹਨੂੰ ਉਹਦੀ ਇੰਪੋਰਟ ਸਬਸਟੀਟਿਊਸ਼ਨ ਹੋ ਜੂਗੀ, ਉਹ ਜਿੰਨੇ ਪੈਸੇ ਉਹਨੂੰ ਫੋਰਨ ਐਕਸਚੇਂਜ ਖਰਚਣੀ ਪੈਂਦੀ ਦਾਲਾਂ ਦੀ ਇੰਪੋਰਟ 'ਤੇ ਉਹ ਘੱਟ ਜੂਗੀ। ਪਰ ਸਾਰੇ ਪਾਸੇ ਵਿਨ-ਵਿਨ ਸਿਚੁਏਸ਼ਨ ਹੈ, ਪਰ ਇਹਦੇ ਵਾਸਤੇ ਸਮੁੱਚੇ ਤੌਰ 'ਤੇ ਬਤੌਰ ਦੇਸ਼ ਸਾਰੀ ਖੇਤੀਬਾੜੀ ਪਲੈਨਿੰਗ ਦੀ ਲੋੜ ਹੈ। ਜਿਹੜੀ ਗੱਲ ਇੰਦਰਪ੍ਰੀਤ ਜੀ ਨੇ ਕੀਤੀ ਜ਼ੋਨਿੰਗ ਦੀ, ਵੀ ਜ਼ੋਨ ਵਾਈਜ਼ ਨਿਸ਼ ਏਰੀਆਜ਼ ਆਈਡੈਂਟੀਫਾਈ ਕਰਕੇ ਉਹਦੇ 'ਚ ਕਿਹੜੀ ਫਸਲ ਪੈਦਾ ਕਰਾਉਣੀ ਹੈ ਜਿੱਥੇ ਪੈਦਾਵਾਰ ਵੱਧ ਤੋਂ ਵੱਧ ਹੋਵੇ, ਤਾਂ ਸਰਕਾਰ ਨੂੰ ਘੱਟ ਤੋਂ ਘੱਟ ਉਹਦੇ ਵਿੱਚ ਆਪਦਾ ਯੋਗਦਾਨ ਪਾ ਕੇ ਕਿਸਾਨ ਦੀ ਆਮਦਨ ਵਾਧਾ ਹੋ ਸਕੇ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਨਾ ਪਏ। ਥੈਂਕ ਯੂ ਵੈਰੀ ਮੱਚ। ਇੱਕ ਬ੍ਰੇਕ ਤੋਂ ਬਾਅਦ ਇਸ ਮਾਮਲੇ 'ਤੇ ਜ਼ਰੂਰ ਆਵਾਂਗੇ ਕਿ ਜਦੋਂ ਹਵਾ ਪ੍ਰਦੂਸ਼ਣ ਦੀ
पराली नूं अग लाउण दे मुद्दे ते जो तुसीं सेहत दी गल करदे आ उस मुद्दे ते करांगे चर्चा, पर मैं पहलां दर्शकां दे ध्यान दे च कुछ अंकड़े लियाउणा चाहुंदा कि किन्ना भयानक है हवा प्रदूषण। एक मंत्री पद्धर दी जिहड़ी रिपोर्ट है उहदे मुताबिक यह है कि हर साल 10 लाख भारती जिहड़ा हैगा हवा प्रदूषण कारण जिहड़ा हैगा अपना दम तोड़दे आ, जणी हर मिंट च 2 भारती हवा प्रदूषण करके मरदे आ। जे दुनिया के पद्धर दी आपां गल करिए 27 तों लैके 34 लाख तक बच्चे जिहड़े हैगे आ ਉਹ ਸਮੇਂ ਤੋਂ ਪਹਿਲਾਂ ਇਸ ਕਰਕੇ ਜਨਮ ਲੈਂਦੇ ਆ ਕਿ ਹਵਾ 'ਚ ਜਿਸ ਕਿਸਮ ਦੇ ਜਿਹੜੇ ਕਣ ਹੁੰਦੇ ਆ ਉਹਦੇ ਨਾਲ ਜਿਹੜਾ ਵਾਤਾਵਰਨ ਵਿਗੜਦਾ ਉਹਦੇ ਕਾਰਨ ਜਿਹੜਾ ਬੱਚਿਆਂ ਦੀ ਸਿਹਤ ਦੇ ਉੱਤੇ ਸਿੱਧੇ ਤੌਰ 'ਤੇ ਪੈਂਦਾ ਅਸਰ। ਜਿਸ ਦਿੱਲੀ ਦਾ ਅਸੀਂ ਜਿਹੜੀ ਕੌਮੀ ਰਾਜਧਾਨੀ ਉਹਦਾ ਜ਼ਿਕਰ ਕਰ ਰਹੇ ਹਾਂ, ਬੇਸ਼ੱਕ ਉਹ ਦਿੱਲੀ ਜਿੱਦਾਂ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਪੰਜਾਬ ਜ਼ਿੰਮੇਵਾਰ ਨਹੀਂ ਹੈ, ਪਰ ਦਿੱਲੀ 'ਚ ਜਿਹੜਾ 40 ਸਿਗਰਟਾਂ ਦੇ ਬਰਾਬਰ ਦਾ ਧੂੰਆਂ ਹਰ ਜਿਹੜਾ ਦਿੱਲੀ ਵਾਸੀ ਹੈ ਉਹ ਰੋਜ਼ ਆਪਣੇ ਅੰਦਰ ਲੰਘਾਉਂਦਾ ਹੈ ਪ੍ਰਦੂਸ਼ਣ ਦੀ ਵਜ੍ਹਾ ਕਰਕੇ, ਪਰ ਉਹਦਾ ਵਜ੍ਹਾ ਜਿਹੜਾ ਹੈਗਾ ਪੰਜਾਬ ਦਾ ਕਿਸਾਨ ਨਹੀਂ ਹੈ। ਇਹਨਾਂ ਮੁੱਦਿਆਂ 'ਤੇ ਕਰਾਂਗੇ ਚਰਚਾ ਹੁਣ ਇਸ ਬ੍ਰੇਕ ਦੇ ਬਾਅਦ। ਹਾਂਜੀ, ਬ੍ਰੇਕ ਤੋਂ ਸਵਾਗਤ ਕਰਨਾ ਸੀ ਬ੍ਰੇਕ। ਇਹਨਾਂ ਮੁੱਦਿਆਂ 'ਤੇ ਚਲੋ ਇੱਥੇ ਲੈ ਲਓ, ਨਹੀਂ ਨਹੀਂ ਉਹ ਕੱਟ ਲਓ, ਇਹਨਾਂ ਮੁੱਦਿਆਂ 'ਤੇ ਕਰਾਂਗੇ ਚਰਚਾ। ਡਾਕਟਰ ਸਾਹਿਬ, ਜਿਸ ਮੁੱਦੇ 'ਤੇ ਆਪਾਂ ਗੱਲ ਕਰ ਰਹੇ ਹਾਂ, ਜਦੋਂ ਆਪਾਂ ਹੈਲਥ ਦਾ ਮਾਮਲੇ ਨੂੰ ਲੈ ਕੇ ਗੱਲ ਕਰਦੇ ਹਾਂ, ਬਹੁਤ ਵੱਡੀ ਇੱਕ ਭਿਆਨਕ ਤਸਵੀਰ ਹੈ ਜਿਹੜੀ ਪ੍ਰਦੂਸ਼ਣ ਨਾਲ ਸਿੱਧੇ ਤੌਰ 'ਤੇ ਜੁੜੀ ਵੀ ਹੈ। ਨਹੀਂ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਦਿੱਲੀ ਦੇ ਵਿੱਚ ਹਰ ਬੰਦਾ ਕਿੰਨੀਆਂ ਸਿਗਰਟਾਂ ਦੇ ਬਰਾਬਰ ਦਾ ਧੂੰਆਂ ਲੈ ਲੈਂਦਾ ਹੈ ਜੀ। ਵੀ ਤੁਸੀਂ ਅਸੀਂ ਸਾਨੂੰ ਪਿੱਛੇ ਜੇ ਉਹਦੇ ਨਾਲ ਸਰ ਗੰਗਾ ਰਾਮ ਹਸਪਤਾਲ ਹੈ, ਉੱਥੇ ਇੱਕ ਕਾਫੀ ਅੱਛਾ ਹੋਸਪਿਟਲ ਹੈ, ਉਹਦੇ ਜਿਹੜੇ ਫੇਫੜਿਆਂ ਨਾਲ ਸੰਬੰਧਿਤ ਮਹਿਕਮਾ ਹੈ ਉਹਨਾਂ ਦੇ ਹੈੱਡ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਹ ਕਹਿੰਦੇ ਵੀ ਜਦੋਂ ਅੱਜ ਤੋਂ 30 ਸਾਲ ਪਹਿਲਾਂ ਮੈਂ ਆਪਰੇਸ਼ਨ ਕਰਿਆ ਕਰਦਾ ਸੀ ਫੇਫੜਿਆਂ ਬਾਰੇ, ਤਾਂ ਕਹਿੰਦਾ ਵੀ ਜਿਹੜੇ 60 ਸਾਲ ਦੀ ਉਮਰ ਦੇ ਬੰਦੇ ਹੁੰਦੇ ਸੀ ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਕਾਲੇ ਦਾਗ ਹੁੰਦੇ ਸੀ। ਕਹਿੰਦਾ ਹੌਲੀ ਹੌਲੀ, ਕਹਿੰਦਾ ਵੀ 10 ਸਾਲ ਪਹਿਲਾਂ ਉਹ, 20 ਸਾਲ ਪਹਿਲਾਂ ਉਹ ਜਿਹੜੀ 40 ਸਾਲ ਦੇ ਤੱਕ ਆਉਣ ਲੱਗ ਗਈ, 10 ਸਾਲ ਪਹਿਲਾਂ ਕਹਿੰਦੇ ਉਹ 20-25 ਸਾਲ ਦੇ ਜਿਹੜੇ ਉਮਰ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਆਪਰੇਸ਼ਨਾਂ ਦੇ ਵਿੱਚ ਵੀ ਕਹਿੰਦਾ ਸਾਨੂੰ ਫੇਫੜਿਆਂ 'ਚ ਕਾਲੇ ਧੱਬੇ ਦਿਖਣ ਲੱਗ ਗਏ। ਕਹਿੰਦਾ ਹੁਣ ਤਾਂ ਸਾਨੂੰ 5 ਸਾਲ ਦੇ ਬੱਚਿਆਂ ਦੇ ਵਿੱਚ ਵੀ ਦਿਖਣ ਲੱਗ ਗਏ। ਇਹ ਹਾਲਤ ਹੈ, ਭਿਆਨਕ ਸਥਿਤੀ ਹੈ। ਦੂਜਾ ਇਹ ਵੀ ਅਸੀਂ ਕਈ ਵਾਰੀ ਜਿਹੜੇ ਧਨਾੜ ਲੋਕ ਨੇ ਜਾਂ ਹੋਰ ਸੋਚਦੇ ਨੇ ਵੀ ਅਸੀਂ ਏਅਰ ਪਿਊਰੀਫਾਇਰ ਲਾ ਲਿਆ, ਵੀ ਤੁਸੀਂ ਠੀਕ ਹੈ ਏਅਰ ਪਿਊਰੀਫਾਇਰ ਲਾ ਲਿਆ, ਜਿੰਨਾ ਚਿਰ ਉਸ ਕਮਰੇ 'ਚ ਬੈਠੇ ਉਨਾ ਚਿਰ ਹੀ ਪਿਊਰੀਫਾਇਰ ਹੈ, ਬਾਹਰ ਨਿਕਲੋਗੇ ਤਾਂ ਉਹੀ ਕੁਛ ਹੈ। ਫਿਰ ਕਈ ਬੰਦੇ ਅਸੀਂ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਡਸਟ ਤਾਂ ਰੋਡ 'ਤੇ ਹੀ ਹੈ, ਪੋਲਿਊਸ਼ਨ ਤਾਂ ਰੋਡ 'ਤੇ, ਨਾ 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 ਨਾ, ਹਵਾ ਚੱਲਦੀ ਹੈ, ਜਿੰਨੀ ਡਸਟ ਤੁਹਾਡੀ ਰੋਡ 'ਤੇ ਤਕਰੀਬਨ ਮਾੜਾ ਮੋਟਾ ਫਰਕ ਹੋਇਆ ਉਨੀ ਤੁਹਾਡੇ ਅੰਦਰ ਹੈ, ਤੁਹਾਡੇ ਘਰ ਦੇ ਅੰਦਰ ਵੀ ਹੈ। ਸੋ ਅਸੀਂ ਜੇ ਇਹ ਸੋਚੀਏ ਵੀ ਪ੍ਰਦੂਸ਼ਣ ਤੋਂ ਅਸੀਂ ਕਿਤੇ ਲੁਕ ਕੇ ਬਚ ਜਾਵਾਂਗੇ, ਉਹ ਨਹੀਂ ਹੈ। ਜਿੰਨਾ ਐਕਸਪੋਜ਼ਰ ਹੋਣਾ ਹੈ, ਜਿੰਨਾ 19-21 ਦਾ ਫਰਕ ਲੋਕੇਸ਼ਨ ਦੇ ਮੁਤਾਬਕ ਹੋ ਸਕਦਾ ਹੈ, ਪਰ ਜਿਹੜਾ ਜਿਹੀ ਜਿਹੀ ਹਵਾ ਹੈ ਉਹਦਾ ਅਸਰ ਜਿਹੜਾ ਹੈ ਹਰ ਪ੍ਰਾਣੀ ਦੇ ਉੱਤੇ, ਹਰ ਇਨਸਾਨ ਦੇ ਉੱਤੇ ਪੈਣਾ ਹੀ ਪੈਣਾ। ਹੁਣ ਦਿੱਲੀ ਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਭਾਵੇਂ ਅਸੀਂ ਜੋ ਮਰਜ਼ੀ ਸੋਚੀ ਜਾਈਏ, ਜਿਹੜਾ PM10 ਹੈ, ਪਾਰਟੀਕੁਲੇਟ ਮੈਟਰ 10 ਸਾਈਜ਼ ਦਾ, ਪਾਰਟੀਕੁਲੇਟ 2.5 ਅਤੇ ਜਿਹੜੀਆਂ ਸਾਡੀਆਂ ਨਾਈਟ੍ਰਸ ਆਕਸਾਈਡ ਵਾਲੀਆਂ ਗੈਸਾਂ ਨੇ, ਸਾਰਾ ਸਾਲ ਉਹਦਾ ਜਿਹੜਾ ਪੱਧਰ ਹੈ ਜਿਹੜਾ ਮਿਨੀਮਮ ਰਿਕੁਆਇਰਡ ਹੈ ਉਹਦੇ ਨਾਲ ਉੱਪਰ ਰਹਿੰਦਾ। ਕਿਸਾਨ ਤਾਂ ਸਾਰਾ ਸਾਲ ਅੱਗ ਨਹੀਂ ਲਾਉਂਦਾ ਜੀ ਜੀ, 20 ਦਿਨ ਹਾੜੀ 'ਚ ਅਤੇ 40 ਦਿਨ ਸਾਉਣੀ 'ਚ। ਬਿਲਕੁਲ, ਹੋਰ ਬਹੁਤ ਸਾਰੇ ਕਾਰਨ ਹੈ, ਮਤਲਬ ਉਹਦੇ ਹੋਰ ਬਹੁਤ ਸਾਰੇ ਕਾਰਨ ਨੇ। ਸੋ ਇਸ ਲਈ ਇਹਨਾਂ ਦਾ ਜਿਹੜਾ ਸਿਹਤ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ। ਜਿਵੇਂ ਤੁਸੀਂ ਕਿਹਾ ਵੀ ਕਿੰਨੀਆਂ ਮੌਤਾਂ ਹੋ ਜਾਂਦੀਆਂ ਨੇ, ਕਿੰਨਾ ਸਾਡਾ ਖਰਚਾ ਵੱਧਦਾ ਹੈ, ਉਹ ਸਾਰੇ ਜਿਹੜੇ ਫੈਕਟਰ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੀ ਕੋਸ਼ਿਸ਼ ਹੈ ਵੀ ਅੱਗ ਨਾ ਲਾਈ ਜਾਵੇ, ਇਹਨੂੰ ਖੇਤ ਦੇ ਵਿੱਚ ਹੀ ਸਾਂਭਿਆ ਜਾਵੇ, ਇਹਨੂੰ ਮਸ਼ੀਨਰੀ ਦੀ ਵਰਤੋਂ ਕੀਤੀ ਜਾਵੇ, ਜੇ ਥੋੜ੍ਹਾ ਬਹੁਤਾ ਖਰਚਾ ਕਰਨਾ ਪੈਂਦਾ ਉਹਨੂੰ ਵੀ ਇਨ ਦੀ ਲਾਰਜਰ ਮਨੁੱਖਤਾ ਦੇ ਲਾਰਜਰ ਇੰਟਰਸਟ ਦੇ ਵਿੱਚ ਉਹਨੂੰ ਵੀ ਝੱਲਿਆ ਜਾਵੇ ਅਤੇ ਇਹਨੂੰ ਸੰਭਾਲਿਆ ਜਾਵੇ। ਓਕੇ ਜਗਤਾਰ ਜੀ, ਜਦੋਂ ਪੰਜਾਬ ਦਾ ਜ਼ਿਕਰ ਕਰੀਏ, ਬੇਸ਼ੱਕ ਜਿਹੜਾ ਮਜ਼ਬੂਰੀ ਦੀ ਵੀ ਆਪਾਂ ਗੱਲ ਕਰਦੇ ਹਾਂ, ਜਦੋਂ ਅਗਲੇ ਦਿਨਾਂ ਜਿਹੜਾ ਮੌਸਮ ਆ ਰਿਹਾ ਸਰਦੀ ਦਾ, ਜਿਸ ਢੰਗ ਨਾਲ ਧੁੰਦ ਅਤੇ ਹੋਰ ਸਾਰਾ, ਜੇ ਤੁਸੀਂ ਪੰਜਾਬ ਦੇ ਪਿੰਡਾਂ 'ਚ ਜਾਓ ਤਾਂ ਕਈ ਵਾਰ ਸਥਿਤੀ ਇਹੋ ਜਿਹੀ ਬਣੀ ਹੁੰਦੀ ਹੈ ਕਿ ਉੱਥੇ ਬਾਹਰ ਸਾਹ ਲੈਣਾ ਵੀ ਔਖਾ ਹੋ ਜਾਂਦਾ ਇਹੋ ਜਿਹੇ ਵਾਤਾਵਰਨ ਦੇ ਵਿੱਚ। ਨਹੀਂ, ਚਲੋ ਇਹਨਾਂ ਦਿਨਾਂ 'ਚ ਤਾਂ ਪ੍ਰੋਬਲਮ ਜਦੋਂ ਪੈਲੀ ਦੇ ਸਟਰਾਅ ਨੂੰ ਅੱਗ ਲਗਾਈ ਜਾਂਦੀ ਹੈ ਉਦੋਂ ਤਾਂ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ, ਰਾਦਰ 1-2 ਕੁ ਦਿਨ ਤਾਂ ਆਪ ਇਹ ਸਹਾਰਿਆ ਆ ਵੀ ਪੂਰਾ ਜਿੱਦਾਂ ਧੁੰਦ ਪਈ ਹੁੰਦੀ ਹੈ ਨਾ ਸਾਰੇ ਪੰਜਾਬ 'ਚ, ਇਹ ਧੂੰਆਂ ਧੂੰਆਂ ਹੁੰਦਾ ਹੈ ਜਦੋਂ ਚੰਡੀਗੜ੍ਹ 'ਚ ਵੜੀਏ, ਜਾਂ ਮਤਲਬ ਫਿਰ ਥੋੜ੍ਹਾ ਜਿਹਾ ਲੱਗਦਾ ਵੀ ਘਟਿਆ ਆ। ਕਈ ਵਾਰੀ ਡਰਾਈਵਿੰਗ ਵਿੱਚ ਵੀ ਪ੍ਰੋਬਲਮ ਆਈ ਹੈ, ਮੈਂ ਤਾਂ ਮੰਡੀ ਬੋਰਡ 'ਚ ਜਦੋਂ ਸੀਗਾ ਨੈਚੁਰਲੀ ਸਾਰੇ ਪੰਜਾਬ 'ਚ ਫਲਾਇੰਗ ਸਕੁਐਡ 'ਚ ਜਾਂਦਾ ਰਿਹਾ ਹਾਂ, ਅਤੇ ਬਹੁਤ ਵੱਡੀ ਟ੍ਰੈਫਿਕ ਦੀ ਸਮੱਸਿਆ ਵੀ ਖੜੀ ਹੋ ਜਾਂਦੀ ਹੈ, ਇੱਥੋਂ ਤਾਂ ਗੱਲ ਵੱਧ ਜਾਂਦੀ ਹੈ। ਪਰ ਸਿੱਧੂ ਸਾਹਿਬ, ਜਿੱਦਾਂ ਸਾਰੇ ਬੁਲਾਰਿਆਂ ਨੇ ਕਿਹਾ ਆ, ਉਹਦੇ ਲਈ ਇਕੱਲਾ ਕਿਸਾਨ ਹੀ ਨਹੀਂ ਜ਼ਿੰਮੇਵਾਰ। ਜਿੱਦਾਂ ਹੁਣ ਸਿੱਧੂ ਸਾਹਿਬ ਨੇ ਦੁਬਾਰਾ ਫਿਰ ਕਿਹਾ, ਡਾਕਟਰ ਸਾਹਿਬ ਨੇ, ਬਈ ਇਹ ਤਾਂ ਥੋੜ੍ਹੇ ਕਣਕ ਦੇ ਸੀਜ਼ਨ 'ਚ ਆ, ਥੋੜ੍ਹੇ ਦਿਨ ਥੋੜ੍ਹੇ ਝੋਨੇ ਦੇ ਸੀਜ਼ਨ 'ਚ ਆ, ਮੈਂ ਇਹਨੂੰ ਜਾਇਜ਼ ਨਹੀਂ ਠਹਿਰਾਉਂਦਾ, ਇਹਦਾ ਹੱਲ ਲੱਭਣਾ ਚਾਹੀਦਾ ਇਹਦਾ ਵੀ। ਪਰ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਧਨਾੜ ਲੋਕਾਂ ਦੀਆਂ ਆ, ਉਹ ਈਵਨ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਜਿਹੜੇ ਵੀ ਵਿਭਾਗ ਹੈਗੇ ਉਹਨਾਂ ਦੇ ਰੈਕਮੈਂਡੇਸ਼ਨ ਦੇ ਅਨੁਸਾਰ ਵੀ ਯੰਤਰ ਨਹੀਂ ਉੱਥੇ ਲਾਉਂਦੇ ਹੈਗੇ, ਔਰ ਉਹ 365 ਦਿਨ ਹੀ ਉਹ
सारे वातावरण पोल्यूट करते हैं उधरले पासे भी सरकार लॉ इनफोर्स करना चाहिए उन्होंने को तो पैसे भी है ईवन पंजाब च भी जां तो फैक्ट्रियां तैनात लोगों दी जां सियासी लोगों दी है उन्होंने कोई चैक नहीं है ईवन पानी भी गंदे करते उन्होंने कल हवा तक गंदी है करते करते रोज़ चिमनिया चो धूं लगातार निकल रहा है सो बाकी यह आ मैं फार्मर्स ये परसुएशन वाली गल जी डॉक्टर साहब ने पहले दसी है उन्होंने मैं सहमत हाँ असी कोई फार्मर नूं भड़काउंदे नहीं है ना ही किसान जिहड़ा इन्ना गैर जिम्मेवार है पंजाब का कि जिहड़ा वह जानबुझ के करदा जां किदां आ कुछ एक पिंडां चों पंचायतां वी मूहरे आईआं उन्होंने कलैक्शन करके पूरे पिंड नूं पोल्यूशन फ्री कीता है एक मिशन के तौर पर सो इदां जिहड़ी आ डॉक्टर साहब ने गल दसी आ बई असी परसुएशन नाल सरकार वल्लों कर रहे हैं ये गल इनकरेजिंग है इहदे नाल आई वुड से रादर पॉजिटिव तरीके निकलणगे बजाय धक्का मारन नालों काफी किसान नाल मैं किसानां नूं अपील भी करदा कि जिहड़े कोलों थोड़े बहुत पैसे खर्च सकदे जिन्हां दी समर्था हैगी आ उहनां नूं इस चीज़ नूं मिशन के तौर पर लैणा मेडिकल खर्चे बचते हैं बाकी बच्चों की अगे तो अगे थैंक यू डॉक्टर साहब थैंक यू तुहाडा व्यू बन आ गया इन भी तो बहुत वड्डी समस्या जिदा तुसीं ब्रेक तो पहले जिक्र कर रहे थे हेल्थ का उस मुद्दे के उ वाकई जिहड़ा है जिदा डॉक्टर साहब ने कहा कि सब तो पहला तो पंजाब का किसान तो उसका परिवार उसका शिकार होंगे एक स्टोरी पिछे जी एक बहुत वे मैगजीन छपी उन्हें सर जस्ट वह इंस्टांस दस रहे हैं कि टीचर पढ़ा रही है उन्हें क्या कि बच्चे स्काई इज़ ब्लू तो बच्चा बोलता कि नो मैम स्काई इज़ ब्राउन वो कहते नो स्काई इज़ ब्लू लुक एट स्काई बच्चे ने कहा कि मैम लुक एट स्काई एक्चुअली स्काई ब्राउन ही सी जी जिहड़े बच्चे ने ब्राउन स्काई देखा है तो तुम उन्होंने जिन्ना मर्जी पढ़ा लो कि स्काई ब्लू हों ब्लू नहीं होएगा ਤੁਹਾਨੂੰ ਯਾਦ ਹੋਊਗਾ ਤਿੰਨ ਦਿਨ ਡਾਕਟਰ ਸਾਹਿਬ ਹੁਣ ਬਰਸਾਤ ਜਿਹੜੀ ਹੋ ਕੇ ਅਟੀ ਹੈ ਲਗਾਤਾਰ ਮੈਂ ਬਹੁਤ ਸਾਲਾਂ ਬਾਅਦ ਆਸਮਾਨ ਓਨਾ ਨੀਲਾ ਦੇਖਿਆ ਜਦੋਂ ਤਿੰਨ ਚੌਥੇ ਦਿਨ ਉਹ ਆਸਮਾਨ ਸਾਫ਼ ਹੋਇਆ ਯਾਨੀ ਕਿ ਕਿੰਨਾ ਪੋਲੂਸ਼ਨ ਡਸਟ ਕਿੰਨਾ ਪੋਲੂਸ਼ਨ ਡਸਟ ਫੈਲਿਆ ਹੋਇਆ ਸੀ ਮੈਨੂੰ ਇਸ 'ਤੇ ਉਹ ਲੱਗ ਰਹੀ ਸੀ ਹੈਰਾਨੀ ਅਸੀਂ ਇਸ 'ਤੇ ਵਾਟਰ ਕੰਜ਼ਰਵੇਸ਼ਨ ਔਰ ਸੋਇਲ ਕੰਜ਼ਰਵੇਸ਼ਨ 'ਤੇ ਸੀ ਕਿਉਂਕਿ ਕੰਮ ਕਰਦੇ ਹਾਂ ਆਪਣੇ ਫਾਰਮ 'ਤੇ ਮੈਂ ਜਦੋਂ ਵੀ ਉੱਥੇ ਜਾਂਦਾ ਆਪਣੇ ਫਾਰਮ 'ਤੇ ਉਹ ਉੱਥੇ ਅੰਦਰ ਦੀ ਜਿਹੜੀ ਹਵਾ ਹੈ ਨਾ ਉਹ ਇੰਨੀ ਕਮਾਲ ਦੀ ਹੁੰਦੀ ਹੈ ਕਿ ਉਹਨੂੰ ਲੱਗਦਾ ਕਿ ਯਾਰ ਇਸ ਤਰ੍ਹਾਂ ਦੀ ਹਵਾ ਮਿਲਦੀ ਨਹੀਂ ਹੈ ਸ਼ਹਿਰ ਦੇ ਵਿੱਚ ਉਹ ਕਾਰਨ ਉਹਦਾ ਹੋ ਸਕਦਾ ਇਹੀ ਕਿ ਅਸੀਂ ਇੱਥੇ ਬਹੁਤ ਪਲਿਊਟ ਵਾਲੇ ਏਰੀਏ 'ਚ ਰਹਿੰਦੇ ਹਾਂ ਅਤੇ ਉੱਥੇ ਅਸੀਂ ਕੁਛ ਤਾਂ ਕੁਛ ਬਚਾ ਰੱਖਿਆ ਇਸ ਕਰਕੇ ਉਸ 'ਚ ਜਿਹੜਾ ਸਾਹ ਜਿੰਨੇ ਕੁ ਚੰਗੇ ਆ ਜਾਂਦੇ ਆ ਅੱਛੇ ਹੈ ਪਰ ਜਿਹੜੇ ਆ ਡਾਕਟਰ ਸਾਹਿਬ ਨੇ ਸਰ ਗੰਗਾ ਰਾਮ ਹੋਸਪਿਟਲ ਦੇ ਦੱਸਦੇ ਹੈ ਮੈਨੂੰ ਲੱਗਦਾ ਕਿ ਇਸ ਤੋਂ ਉੱਪਰ ਦੇ ਤਾਂ ਹੁਣ ਕੋਈ ਦੱਸਣੇ ਬਣਦੇ ਹੀ ਨਹੀਂ ਹੈ ਜਾਂ ਮੈਂ ਸਿਹਤ ਬਾਰੇ ਹੋਰ ਕੀ ਕਹਾਂ ਜੇ ਸਾਨੂੰ ਆਪਣੇ ਆਪ ਨੂੰ ਜਿਹੜਾ ਇੱਕ ਸਾਹ ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਹੈ ਉਹੀ ਨਹੀਂ ਸਾਡੇ ਤੋਂ ਲਿਆ ਜਾ ਰਿਹਾ ਤਾਂ ਅਸੀਂ ਫਿਰ ਐਡੀਆਂ ਐਡੀਆਂ ਕਮਾਈਆਂ ਕਰਕੇ ਕਰਨਾ ਕੀ ਹੈ ਕੀ ਅਸੀਂ ਡਾਕਟਰਾਂ ਵਾਸਤੇ ਕਮਾ ਰਹੇ ਹਾਂ ਮਤਲਬ ਸਵਾਲ ਸਿਰਫ ਇੰਨਾ ਕੀ ਹੈ ਕਿ ਠੀਕ ਹੈ ਮੈਂ ਬਹੁਤ ਸਾਰੀਆਂ ਫੈਕਟਰੀਆਂ ਲਗਾ ਲਈਆਂ ਉਹਦੇ ਧੂੰਏ ਉੱਡ ਰਹੇ ਹੈ ਔਰ ਮੈਨੂੰ ਬਹੁਤ ਪੈਸਾ ਆ ਰਿਹਾ ਪਰ ਉਹ ਪੋਲਿਊਟ ਤਾਂ ਮੈਂ ਵੀ ਹੋ ਰਿਹਾ ਜੀ ਲੋਕਾਂ ਨੂੰ ਜਿੰਨੀ ਵੈਲਥ ਮੈਂ ਕਮਾ ਰਿਹਾ ਆਪਣੀ ਉਹ ਤਾਂ ਮੇਰੇ ਡਾਕਟਰ ਨੇ ਹੀ ਲੈ ਜਾਣੀ ਹੈ ਜਦੋਂ ਮੈਂ ਹੋਸਪਿਟਲ 'ਚ ਕਿਸੇ 'ਚ ਦਾਖਲ ਹੋਇਆ ਓਕੇ ਤਾਂ ਮੈਨੂੰ ਨਹੀਂ ਲੱਗਦਾ ਕਿ ਮੇਰੇ ਪੱਲੇ ਉਹ ਕੁਛ ਵੀ ਛੱਡਦੇ ਆ ਥੈਂਕ ਯੂ ਵੈਰੀ ਮਚ ਜਿਹੜਾ ਡਾਕਟਰ ਸਾਹਿਬ ਲਾਸਟ ਕਮੈਂਟ ਬਿਲਕੁਲ ਛੋਟਾ ਜਿਹਾ ਜਿਹੜਾ ਸੰਗੜਾ ਜੀ ਨੇ ਜਿਸ ਮੁੱਦੇ ਨੂੰ ਲੈ ਕੇ ਆਉਂਦਾ ਕਿ ਜਿਹੜੇ ਪ੍ਰਦੂਸ਼ਣ ਰੋਕਣ ਦੇ ਜਿਹੜੇ ਯੰਤਰ ਹੈ ਜਿਹੜਾ ਸਿਸਟਮ ਹੈ ਕਿਤੇ ਉਹਦੀ ਵੀ ਘਾਟ ਹੈਗੀ ਹੈ ਜੇ ਉਹਨੂੰ ਚੈੱਕ ਕੀਤਾ ਜਾਵੇ ਤਾਂ ਸ਼ਾਇਦ ਉਹਦੇ 'ਤੇ ਕਿਤੇ ਨਾ ਕਿਤੇ ਰੋਕ ਲੱਗ ਸਕਦੀ ਹੈ ਦੇਖੋ ਜਿਹੜੀ ਟੈਕਨੋਲੋਜੀਜ਼ ਨੇ ਬੜੀਆਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਟੈਕਨੋਲੋਜੀ ਨੇ ਬੜੀਆਂ ਡਿਫਰੈਂਟ ਡਿਫਰੈਂਟ ਉਹਨਾਂ ਦੀਆਂ ਜਿਹੜੀਆਂ ਨੇ ਉਹਨਾਂ ਦੀ ਕੋਸਟ ਹੈ ਔਰ ਕਿਸਾਨ ਜਿਹੜੇ ਨੇ ਦੇਖੋ ਅੱਗ ਆਪਾਂ ਲਾਉਣ ਮੇਰਾ ਖਿਆਲ ਹੈ ਵੀ ਅੱਗ ਲੱਗਣ ਲੱਗੀ ਹੈ ਜਿਹੜੀ ਤਕਰੀਬਨ 2000 ਦੇ ਵਿੱਚ ਲੱਗਣ ਲੱਗੀ ਹੈ ਉਦੋਂ ਪਹਿਲਾਂ ਵੀ ਅਸੀਂ ਝੋਨਾ ਬੀਜਦੇ ਸੀ ਉਦੋਂ ਵੀ ਸਾਡਾ ਝੋਨੇ ਥੱਲੇ 26 ਲੱਖ ਹੈਕਟੇਅਰ ਦੇ ਕਰੀਬ ਰਕਬਾ ਸੀ ਅਤੇ ਉਦੋਂ ਵੀ ਅਸੀਂ ਪਰਾਲੀ ਨੂੰ ਸਾਂਭਦੇ ਸੀ ਪਰ ਇਹ ਸੀਗਾ ਵੀ ਉਦੋਂ 4 ਪੈਸੇ ਬਚਦੇ ਸੀ ਕਿਸਾਨ ਨੂੰ ਉਦੋਂ ਖਰਚਾ ਕਰਕੇ 4 ਵਾਰੀ ਤਬੀਆਂ ਮਾਰ ਲੈਂਦੇ 2 ਵਾਰੀ ਸੌਗਾਂ ਮਾਰ ਲੈਂਦਾ 1 ਵਾਰੀ ਕਲਟੀਵੇਟਰ ਮਾਰ ਲੈਂਦਾ ਸੀ ਅਤੇ ਆਪਦਾ ਕਣਕ ਬੀਜ ਲੈਂਦਾ ਸੀ ਹੁਣ ਵੀ ਜਿਹੜੀ ਹੈਗੀ ਆ ਉਹ ਕਰ ਸਕਦਾ ਹੈ ਅਤੇ ਜਿਹੜੀ ਮਸ਼ੀਨਰੀ ਨਵੀਂ ਆਈ ਹੈ ਉਹਦੀ ਵੀ ਵਰਤੋਂ ਕਰ ਸਕਦਾ ਮੈਂ ਇਹ ਚਾਹੁੰਦਾ ਜ਼ਰੂਰ ਵੀ ਸਾਰਿਆਂ ਨੂੰ ਮੇਰੀ ਕਿਸਾਨ ਭਰਾਵਾਂ ਨੂੰ ਅਪੀਲ ਹੈ ਵੀ ਆਪਾਂ ਆਪਣੇ ਲਈ ਆਪਣੇ ਆਲੇ ਦੁਆਲੇ ਲਈ ਆਪਣੇ ਵਾਤਾਵਰਣ ਲਈ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਈਏ ਸਾਨੂੰ ਇਹ ਜਿਹੜਾ ਤਕਨੀਕਾਂ ਨੇ ਇਹਨਾਂ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਚੰਗੀ ਹਵਾ ਦੇ ਵੀ ਸਾਹ ਲੈ ਸਕੀਏ ਥੈਂਕ ਯੂ ਡਾਕਟਰ ਸਾਹਿਬ ਅਸੀਂ ਆਪਣੇ ਮਹਿਮਾਨਾਂ ਦੇ ਨਾਲ ਆਉਣ ਵਾਲੇ ਦਿਨਾਂ 'ਚ ਜਿਹੜਾ ਪਰਾਲੀ ਨੂੰ ਖੇਤਾਂ 'ਚ ਅੱਗਾਂ ਲਾਈਆਂ ਜਾਂਦੀਆਂ ਉਸ ਮੁੱਦੇ 'ਤੇ ਸਾਡੇ ਮਹਿਮਾਨਾਂ ਦੀ ਰਹਿ ਦੇ ਬਾਰੇ ਕੋਈ 2 ਰਹਿ ਹੋ ਹੀ ਨਹੀਂ ਸਕਦੀ ਕਿ ਪ੍ਰਦੂਸ਼ਣ ਆਪਣੇ ਆਪ 'ਚ ਇੱਕ ਬਹੁਤ ਵੱਡੀ ਸਮੱਸਿਆ
पर ये भी एक स्पष्ट जी है राय उभर के सामने आई है कि किसान दोषी नहीं है, सरकारों भी किधरे ना किधरे अपनी जिम्मेवारियों तो पला नहीं झाड़ना चाहिए। इन्होंने मुद्दों पर चर्चा चाहने लिए मैं अपने तिने खास मेहमानों का धन्यवादी हाँ। दर्शक जुड़े रहेंगे साडे प्रोग्रामां दे नाल इंज ही। मनोरंजन भरपूर जानकारी लिए साडे चैनल पंजाबी दे ऑफिशियल यूट्यूब चैनल नूं सबसक्राइब करो अते नाल ही सब तो पहला वीडियो देखने लिए बैल आइकॉन वाले बटन ते क्लिक करो।